एक ओंकार सतनाम करता पुरख निर्भव निर्वैर अकाल मूर्त अग्नि सर्वसाद जप आदि सच जुगाद सच है कि सच नानक होसी ही सच फिर प्रभ आया करया का सरना नानक की प्रभ बेनती अपनी भक्ति लाय मैं नाही कि कहो नहीं किच आह न मुरा अवसर लज्जा राख ली भदना गन पुरा अवसर लज्जा राख ली भदना गन पुरा ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੋਹ ਦੇ ਅੰਦਰ ਸੁਭਾਏ ਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਕਿਰਪਾ ਕਰਨੀ ਸੀਸ ਬਖਸ਼ੋ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਕਸ਼ਾ ਹੋਇਆ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਣ ਹੋਣੀ ਦੇ ਮਾਲਕ ਚਵਰ ਸ਼ਕਰ ਪਖਤ ਦੇ ਮਾਲਕ ਅੰਤਰਜਾਮੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਾਂ ਸਾਰਿਆਂ 'ਤੇ ਹੀ ਕਿਰਪਾ ਕੀਤੀ ਹੈ ਕਿ ਧੁਰਕੀ ਬਾਣੀ ਆਈ ਜਨਸਗਰੀ ਚਿੰਤਨ ਮਚਾਰੀ ਵਾਹ ਵਾਹ ਬਾਣੀ ਨਿਰੰਕਾਰ ਹੈ ਕੇਵਲ ਅਵਰ ਨਾ ਕੋਏ ਬਾਣੀ ਗੁਰੂ ਗੁਰੂ ਹੈ ਬਾਣੀ ਬਾਣੀ ਅੰਮ੍ਰਿਤ ਸਾਰੇ ਇਸੇ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ ਨੇ ਕਿਰਪਾ ਕਰਕੇ ਜੋ ਪਾਠਾਂ ਦੇ ਭੋਗ ਪਏ ਹਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਦੁਨੀ 'ਤੇ ਆਉਣ ਕਰਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਰਿਆਂ 'ਤੇ ਕਿਰਪਾ ਕੀਤੀ ਹੈ ਇਸੇ ਇੱਕੋ ਇੱਕ ਸਤਿਗੁਰੂ ਜੀ ਹਨ ਜਿਸ ਦੇ ਅਸੀਂ ਦਰਸ਼ਨ ਕਰਕੇ ਅਸੀਂ ਨਿਹਾਲ ਹੋ ਸਕਦੇ ਹਾਂ ਦੁਨੀਆਂ ਦੇ ਵਿੱਚ ਕਿੰਨੇ ਪਖੰਡੀ ਕਿੰਨੇ ਹੋਰ ਤਰ੍ਹਾਂ ਦੇ ਲੋਕ ਆਪਣੇ ਆਪ ਨੂੰ ਗੁਰੂ ਕਹਾਉਂਦੇ ਹਨ ਪਰ ਉਹਨਾਂ ਦੇ ਵਿੱਚ ਇਹ ਸਮਰੱਥਾ ਨਹੀਂ ਹੈ ਕਿ ਸਾਨੂੰ ਮੁਕਤੀ ਦਿਲਵਾ ਸਕਣ ਸਿੱਖਿਆ ਤਾਂ ਇੱਕੋ ਇੱਕ ਹੋਣੀ ਚਾਹੀਦੀ ਹੈ ਕਿ ਅਸੀਂ ਇੱਕ ਦਿਨ ਇੱਕ ਨਾ ਇੱਕ ਦਿਨ ਵਾਹਿਗੁਰੂ ਦੇ ਵਿੱਚ ਭੇਦ ਹੋ ਜਾਈਏ ਅਤੇ ਭੇਦਤਾ ਹੀ ਦੀ ਅਰਦਾਸ ਕਰਨੀ ਚਾਹੀਦੀ ਹੈ ਅਤੇ ਇੱਕੋ ਇੱਕ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਜੋ ਸਮਰੱਥਾ ਰੱਖਦੇ ਹਨ ਐਸੇ ਗੁਰ ਕੋ ਬਰ ਬਰ ਜਾਈਏ ਆਪ ਮੁਕਤ ਮੋਹਿ ਤਾਰੇ ਆਪ ਮੁਕਤ ਮੁਕਤ ਕਰੇ ਸੰਸਾਰ ਐਸੇ ਦੀਨ ਦੁਨੀ ਦੇ ਮਾਲਕ ਅੰਤਰਜਾਮੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਕਿ ਸਾਰਿਆਂ ਨੂੰ ਹੀ ਦਰਸ਼ਨ ਦੀਦਾਰੇ ਬਖਸ਼ ਕੀਤੇ ਜਿਸ ਤਰ੍ਹਾਂ ਅਸੀਂ ਦਰਬਾਰ ਸਾਹਿਬ 'ਚ ਆਉਂਦੇ ਹਾਂ ਮੱਥਾ ਟੇਕਦੇ ਹਾਂ ਕਿ ਹੇ ਸਤਿਗੁਰੂ ਜੀ ਅਸੀਂ ਆਪ ਦੇ ਸ਼ਰਨ ਆਏ ਹਾਂ ਆਪ ਜੀ ਦੇ ਗੋਦ ਦੇ ਅੰਦਰ ਆਏ ਹਾਂ ਆਪ ਜੀ ਦੇ ਬਾਗੀਅਤ ਵਿੱਚ ਆਏ ਹਾਂ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕਰਕੇ ਸਾਡੇ 'ਤੇ ਕਿਰਪਾ ਕਰੋ ਕਿ ਅਸੀਂ ਭਟਕੇ ਹਾਂ ਭੁੱਲੇ ਹਾਂ ਮੈਂ ਨਾ ਹੀ ਕਿਛ ਹੋ ਨਹੀਂ ਕਿਛ ਆਹੇ ਨਾ ਮੋਰਾ ਅਵਸਰ ਲੱਜਾ ਰਾਖ ਲੇ ਹੋ ਸਦਨਾ ਜੰਤੋਰਾ ਸਾਡੀ ਜੋ ਲੱਜਾ ਹੈ ਜੋ ਮਤ ਹੈ ਜੋ ਪੱਤ ਹੈ ਸਾਡੀ ਤੁਸੀਂ ਰੱਖਣਾ ਕਰੋ ਮੈਂ ਨਾ ਹੀ ਮੈਂ ਕੁਛ ਨਹੀਂ ਹਾਂ ਕਿਛ ਹੋ ਨਹੀਂ ਮੈਨੂੰ ਕੀ ਆਉਂਦਾ ਹੈ ਮੈਨੂੰ ਕੁਛ ਨਹੀਂ ਆਉਂਦਾ ਮੈਨੂੰ ਤਾਂ ਕੁਛ ਨਹੀਂ ਪਤਾ ਸਿਰਫ ਤੁਹਾਨੂੰ ਹੀ ਪਤਾ ਹੈ ਕਿ ਕੀ ਕਰਨਾ ਹੈ ਕਿਸ ਵਾਸਤੇ ਆਏ ਹਾਂ ਕੀ ਕਰਨਾ ਹੈ ਅਤੇ ਇਹ ਇਹੀ ਅਰਦਾਸ ਹੋਣੀ ਚਾਹੀਦੀ ਹੈ
कि हे सतगुरु जी महाराज कृपा करो कृपा करो। धन सतगुरु श्री गुरु रामदास जी महाराज गुरसिखा की गाड़ी का जो गुरसिखा की निध करने बारे आखते हैं महला चौथा गुर सतगुर का जो सिख अखाए सो भटके उठर नाम क्या वै कुतुम करे भलके प्रभाती स्नान करे अमृतसर नहावै। कहते हैं महला चौथा श्री गुरु रामदास जी महाराज गुर सतगुर का जड़ा के अपने आप को गुरु का सिख कहा है सो भलके उठ सिर उठ करके स्नान गुर सतगुर का जो सिख अखाए सो भ उठ के हरनाम त्यावे के उठ के नाम त्यावे इस्नान करे अमृतसर नहावे के पहला इस्नान करे उस तो बाद उत्तम करे भलके प्रभाती स्नान करे अमृतसर नहावे उपदेश गुरु हर हर जप जापे सर किरपे पाप दोख लह जावे। जिन्हें भी साडे पाप हन किरपे वो बजर पाप हन वो वाहेगुरु का नाम त्या करके उन्हें लह जाते हैं। सिर्फ एको एक परमेश्वर वाहेगुरु जी हैं एको एक गुरु नानक देव जी हैं एको एक गुरु ग्रंथ साहिब जी हैं जो सानू नाम की दात बख्शिश करके अपने आप दे भेद कर सकते हैं। वाहेगुरु कृपा कर वाहेगुरु का नाम त्याग करके असली भेद का भेद हो सकते हैं। गुरसिख भर के उठ कर अमृत वेले सरना बंदा भाई गुरदास जी कहते हैं गुर सिख जरा गुरु का सिख है भर के सिर उठ करके अमृत वेले पहर रात रही जो सवेर का वेला है उस वेले उठ करके पहला इशनान करे गुरसिख अमृत भलके उठकर अमृत वेले सरना बंदा ते उस तो बाद भाई गुरदास जी कहते हैं कि उस तो बाद जो तो असी उठ गए हाँ तो उस तो बाद फिर गुरबाणी का जाप करना है। ते कहते सात संगत विच जाए के गुरबाणी की प्रीत करंदा के सवेर में उठ के पहला इशनान करना है उस तो बाद गुरबाणी पढ़नी है फिर गुरबाणी पढ़ के असी धर्मशाल जाना है गुरुद्वारे जाना है गुरुद्वारे जा करके फिर असी किरत विरत कर धर्म की जो गुरु घर के धर्म की किरत करनी धार्मिक जो सेवावां हैं वो करनिया हैं अपने आप उदास समझ के उस तो बाद जो सेवा करते हाँ कहते गुरसिखा दे कर पिछो बचा आप खबंदा पहला गुरसिखा पहला गुरसिखा की सेवा करनी फिर जो ही बचा है वो छकना इतने तक भाई नंद लाल जी धन वो गुरसिख जब आनंदपुर साहब आए धन सतगुरु श्री गुरु गोबिंद सिंह महाराज ने दर्शन किए ते धन गुरु गोबिंद सिंह महाराज जी ने अपने नाल को नहीं बिठाया कहा नंद लाल जी तुसी सेवा करो लंगर भी जाके सेवा करो। भाई नंद लाल जी जा करके सेवा करते जूठे बर्तन मांजते सेवा लंगर की सेवा करते ते एक दिन गुरु गोबिंद सिंह महाराज भाई नंद लाल जी पुछते कि तुसी लंगर कितों छकते हो पर नंद लाल जी कहते असं लंगर छकते हाँ कहते नहीं कदा चित नहीं तुम गुरसिखा की सेवा कर रहे हो तुम उत्थे ही छकते हो नहीं अपनी काल कमाई करके छकिया करो तो यही पंक्ति उत्थे टुकदी है गुरसिखा दे कर पिछो बचा आप खवांदा ये थोड़ी भी तुम पहला छको नहीं जो भी बचा है वह छकिया करो इतों तक एक बार एक लिखा है कि भाई नंद लाल जी धन गुरु गोबिंद सिंह जी महाराज जो लंगर छकते सन तो थोड़ा जहा पिछे बाहर छड़ देंगे सन कि जो जो उ गुरु घर के जो उत्थे कई बार जानवर सन वो छक लिया कर
एक बार भाई नागरा जी अपने प्यारे दे धन गुरु गोबिंद सिंह महाराज दे प्यार दे विचार करके और लंगर जो सी वो सीत प्रसाद छक रहा ते धन गुरु गोबिंद सिंह महाराज ने वेख लिया दे वेख के कहंदे भाई नागरा जी ते गलत कीता तो सारे क्यों छकया ये तो उन्हां वास्ते है जो कित्थों रोटी खाई नहीं सकते ते भाई नागरा जी कहंदे कि असी ਸਾਡਾ ਸ਼ੀਤ ਪ੍ਰਸ਼ਾਦ ਕਿਉਂ ਕਿਵੇਂ ਨਹੀਂ ਛੱਡਦੇ ਕਿਤਨੀ ਉਪਮਾ ਕੀਤੀ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਭਾਈ ਨੰਦ ਲਾਲ ਜੀ ਨੇ ਆਖਾ ਕੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਕਰਵੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਦੇ ਪਿੱਛੋਂ ਵੱਜਾ ਆਪ ਇਸ ਤਰ੍ਹਾਂ ਦੀ ਕਰਨੀ ਹੈ ਗੁਰਸਿੱਖਾਂ ਦੀ ਕਿਤਨੇ ਮਹਾਨ ਗੁਰਸਿੱਖ ਹੋਏ ਹਨ ਕਿਤਨੀ ਸੇਵਾ ਕੀਤੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪ੍ਰਗਟ ਗੁਰਾਂ ਦੀ ਤੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਸ ਤਰ੍ਹਾਂ ਦੀ ਦ੍ਰਿਸ਼ਟੀ ਸੀ ਬਾਬਾ ਨਾਨਕ ਸਿੰਘ ਜੀ ਦੀ ਬਾਬਾ ਨਾਨਕ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਆਪ ਨਾਰਾਇਣ ਦਾ ਧਾਰਨ ਗੁਮਹਿ ਪ੍ਰਵਰੋ ਧੰਨ ਗੁਰੂ ਨਾਨਕ ਦੇਵ ਜੀ ਸੂਰ ਸਮਝਦੇ ਸਨ ਇੱਕ ਵਕਤ ਭਾਈ ਬਾਬਾ ਨਾਨਕ ਸਿੰਘ ਜੀ ਆਪ ਖੁਦ ਲੰਗਰ ਤਿਆਰ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਛਕਾਉਣ ਵਾਸਤੇ ਥਾਲਾ ਰੱਖਿਆ ਇਸ ਤਰ੍ਹਾਂ ਦੀ ਖਿੱਚ ਪਈ ਕਿ ਅਸੀਂ ਚਾਹੁੰਦੇ ਹਾਂ ਕਹਿੰਦੇ ਬਾਬਾ ਨਾਨਕ ਸਿੰਘ ਜੀ ਕਹਿੰਦੇ ਹਨ ਕਿ ਅਸੀਂ ਚਾਹੁੰਦੇ ਹਾਂ ਕਿ ਆਪ ਖੁਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਸਿੰਘ ਗੁਰੂ ਗ੍ਰੰਥ ਸਾਹਿਬ ਵਿੱਚੋਂ ਆਣ ਕਰਕੇ ਇਹ ਲੰਗਰ ਛਕਣ ਕਿਉਂਕਿ ਉਸ ਵਕਤ ਇੱਕ ਨਾਸਿਕ ਸਾਜ ਜਿਹੜਾ ਕਹਿੰਦਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਗਟ ਗੁਰਾਂ ਕੀ ਦੇਹ ਨਹੀਂ ਹਨ ਇਹ ਉਹ ਨਾਸਤਕ ਗੁਣਾਂ ਨੂੰ ਦੂਰ ਕਰਨ ਵਾਸਤੇ ਬਾਬਾ ਨਾਨਕ ਸਿੰਘ ਜੀ ਅਰਦਾਸ ਕੀਤੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਜੀ ਆਓ ਆਣ ਕਰਕੇ ਲੰਗਰ ਛਕੋ ਅਤੇ ਉਹ ਜੋ ਕਲਾਵਰਤੀ ਦੀਨ ਦੁਨੀ ਦੇ ਮਾਲਕ ਅੰਤਰਜਾਮੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਖੁਦ ਆਏ ਤੇ ਉਹ ਲੰਗਰ ਛਕਿਆ ਤੇ ਬਾਬਾ ਨਾਨਕ ਸਿੰਘ ਜੀ ਨੇ ਉਸ ਦਿਨ ਤੋਂ ਹੀ ਧੰਨ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪ ਖੁਦ ਧੰਨ ਸਿੰਘ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਰੂਪ ਨੂੰ ਸਮਝ ਕੇ ਸੇਵਾ ਕੀਤੀ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੇ ਗੁਰਸਿੱਖ ਗਾਡੀ ਰਾਹ ਚਲੰਦਾ ਇਹ ਜੋ ਗਾਡੀ ਰਾਹ ਹੈ ਗੁਰਸਿੱਖੀ ਦੀ ਇਹ ਕਿਤਨੀ ਵਿਲੱਖਣ ਹੈ ਹੋਰ ਧਰਮ ਵੇਖ ਲਓ ਤਾਂ ਹਿੰਦੂ ਧਰਮ ਵੇਖ ਲਓ ਮੁਸਲਮਾਨ ਧਰਮ ਵੇਖ ਲਓ ਪਰ ਇਸ ਤਰ੍ਹਾਂ ਧਰਮ ਕਦੇ ਨਹੀਂ ਮਿਲੇਗਾ ਜੋ ਕਲੀ ਕਾਲ ਪ੍ਰਗਾਸ ਕਰ ਗੁਰ ਚੇਲਾ ਚੇਲਾ ਗੁਰ ਸੰਧਾ ਜੇ ਕਲਯੁਗ ਦੇ ਵਿੱਚ ਜੇ ਸਮਾਂ ਕਲਯੁਗ ਦਾ ਚੱਲਦਾ ਹੈ ਇਸ ਕਲਯੁਗ ਦੇ ਸਮੇਂ ਦੇ ਵਿੱਚ ਕਹਿੰਦੇ ਪ੍ਰਗਾਸ ਪ੍ਰਗਾਸ ਲਫ਼ਜ਼ ਸੰਸਕ੍ਰਿਤ ਅਤੇ ਫਾਰਸੀ ਦਾ ਲਫ਼ਜ਼ ਹੈ ਪਰ ਮਤਲਬ ਸ੍ਰੇਸ਼ ਗਾਸ ਮਤਲਬ ਕਿਸੇ ਚੀਜ਼ ਦੇ ਵਿੱਚ ਪ੍ਰਕਾਸ਼ ਹੋਣਾ ਉਧਾਰ ਹੋਣਾ ਕਹਿੰਦੇ ਕਲਯੁਗ ਦੇ ਵਿੱਚ ਇਹ ਰੀਤ ਚੱਲੀ ਕਿ ਗੁਰ ਚੇਲਾ ਚੇਲਾ ਗੁਰ ਸੰਗਾ ਕਿ ਗੁਰੂ ਚੇਲਾ ਬਣਿਆ ਤੇ ਚੇਲਾ ਗੁਰੂ ਬਣਿਆ ਇਹ ਕਿਸੇ ਹੋਰ ਧਰਮ ਦੇ ਵਿੱਚ ਸਾਨੂੰ ਨਹੀਂ ਮਿਲੇਗਾ ਸਿਰਫ ਗੁਰਸਿੱਖੀ ਦੇ ਵਿੱਚ ਇਹ ਨਿਯਮ ਮਿਲਦੇ ਹਨ ਵਾਹ ਵਾਹ ਬਾਣੀ ਨਿਰੰਕਾਰ ਹੈ ਕਿ ਜੀਵਨ ਅਵਰ ਨਾ ਹੋਏ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਜੋ ਬਾਣੀ ਹੈ ਇਹ ਬਾਣੀ ਦੇ ਨਾਲ ਮਿਲ ਕਰਕੇ ਅਸੀਂ ਉਸ ਪਰਮ ਪਦਵੀ ਤੇ ਵਿੱਚ ਲੀਨ ਹੋ ਜਾਂਦੇ ਹਾਂ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੇਸਗੜ੍ਹ ਸਾਹਿਬ ਦੇ ਧਰਤੀ ਤੇ ਜਦੋਂ ਅੰਮ੍ਰਿਤ ਛਕਿਆ ਤੇ ਆਪ ਖੁਦ ਪੰਜਾਂ ਪਿਆਰ ਨੂੰ ਸਜਾ ਕਰਕੇ ਨਿਮਰਤਾ ਤੇ ਆਣ ਕਰਕੇ ਬੇਨਤੀ ਕੀਤੀ ਕਿ ਸਾਨੂੰ ਵੀ ਅੰਮ੍ਰਿਤ ਛਕਾਓ ਗੁਰ ਚੇਲਾ ਚੇਲਾ ਗੁਰ ਸੰਗਾ
ਤੇ ਉਸ ਵਕਤ ਪੰਜ ਪਿਆਰੇ ਕਹਿਣ ਲੱਗੇ ਕਿ ਤੁਸੀਂ ਤਾਂ ਸਾਡੇ ਸਤਿਗੁਰੂ ਜੀ ਹਨ, ਸਾਡੇ ਕੀ ਸਮਰਥਾ ਹੈ ਕਿ ਆਪ ਜੀ ਨੂੰ ਅੰਮ੍ਰਿਤ ਛਕਾ ਸਕੀਏ। ਫਿਰ ਮੇਰੇ ਸਤਿਗੁਰੂ ਜੀ ਨੇ ਕਿਹਾ ਕਿ ਹੇ ਤੁਸੀਂ ਪੰਜ ਪਿਆਰੇ ਕਦਾ ਚਿਤਨਾ ਸੋਚੋ ਕਿ ਅਸੀਂ ਤੁਹਾਡੇ ਤੋਂ ਵੱਡੇ ਹਾਂ। ਨਿਮਰਤਾ ਦੇਖੋ, ਨਿਮਰਤਾ ਦੇ ਹੱਦ ਸਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਬਾਣੀ ਪੜ੍ਹ ਕੇ ਵੇਖੋ ਕਿਤਨੀ ਨਿਮਰਤਾ ਹੈ ਮੇਰੇ ਸਤਿਗੁਰੂ ਜੀ ਵਿੱਚ। ਤੇ ਕਹਿੰਦੇ ਕਿ ਇਹ ਰੀਤ ਸਾਨੂੰ ਵੀ ਪੜਾਉਣੀ ਪੈਣੀ ਹੈ, ਜੇ ਗੁਰੂ ਕਰੇਗਾ ਤਾਂ ਹੀ ਚੇਲੇ ਕਰਨਗੇ। ਤੇ ਮੇਰੇ ਸਤਿਗੁਰੂ ਜੀ ਨੇ ਆਪ ਅੰਮ੍ਰਿਤ ਛਕਿਆ। ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣੇ, ਗੁਰ ਚੇਲਾ ਚੇਲਾ ਗੁਰ ਸੰਧਾ, ਹਰ ਹਰ ਜਨ ਦੀ ਏਕ ਹੈ ਬਿਗੁਰ ਚਾਕਸ਼ ਨਾਹ, ਜਦ ਕੁਝ ਤਰੰਗ ਜੋ ਜੜ ਹੀ ਵਿਖੇ ਸੰਭਾਲ। ਮੇਰੇ ਸਤਿਗੁਰੂ ਜੀ ਕਹਿੰਦੇ ਹਨ ਹਰ ਜੋ ਪਰਮੇਸ਼ਵਰ ਵਾਹਿਗੁਰੂ ਜੀ ਹੈ, ਹਰ ਜਨ ਜੋ ਦਾਸ ਹੈ ਉਹ ਇੱਕ ਹੀ ਬਣ ਗਏ, ਇਹਦੇ ਵਿੱਚ ਕੋਈ ਭੇਦਤਾ ਨਹੀਂ ਹੈ, ਦੁਇਸ਼ ਭਾਵ ਹੀ ਨਹੀਂ ਰਿਹਾ, ਬਿਬ ਵਿਚਾਰ ਕੋਈ ਬਿਬ ਕੋਈ ਹੋਰ ਕੋਈ ਗੱਲ ਹੀ ਨਹੀਂ ਹੈ। ਜੇ ਲਹਿਰਾਂ ਦੇ ਵਿੱਚ ਜੋ ਇੱਕ ਇੱਕ ਬੂੰਦ ਲਹਿਰ ਸਮੁੰਦਰ ਵਿੱਚ ਪੈ ਜਾਣ ਤਾਂ ਇੱਕ ਬਣ ਜਾਂਦਾ ਹੈ, ਉਹ ਕਦੇ ਤੁਸੀਂ ਉਹ ਬੂੰਦ ਨੂੰ ਵੱਖਰਾ ਨਹੀਂ ਕਰ ਸਕਦੇ। ਇਹ ਕਹਿੰਦੇ ਕਿ ਇਸੇ ਤਰ੍ਹਾਂ ਜੋ ਗੁਰੂ ਕੇ ਭਗਤ ਹਨ, ਗੁਰੂ ਕੇ ਪਿਆਰੇ ਹਨ, ਉਹ ਇੱਕ ਹੀ ਬਣ ਜਾਂਦੇ ਹਨ। ਜੋ ਸਤਿਗੁਰੂ ਜੀ ਮਹਾਰਾਜ ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਦਾਸੀਆਂ ਤੇ ਗਏ, ਗੁਰਸਿੱਖਾਂ ਨੂੰ ਉਤਾਰਿਆ, ਕਿਤੇ ਕਿਤੇ ਮੇਰੇ ਸਤਿਗੁਰੂ ਜੀ ਗਏ, ਕਿੰਨੀ ਕਿੰਨੇ ਥਾਵਾਂ ਤੇ ਮਹਾਰਾਜ ਗਏ, ਉਹਨਾਂ ਥਾਵਾਂ ਤੇ ਜਾ ਕਰਕੇ ਸਤ ਨਾਮ ਦਾ ਚੱਕਰ ਫਿਰਾਇਆ, ਕਿਤਨੇ ਥਾਵਾਂ ਤੇ ਜਾ ਕਰਕੇ ਸਤਿਗੁਰੂ ਜੀ ਨੇ ਭਟਕਿਆ ਲੋਕਾਂ ਨੂੰ, ਜਿਹੜੇ ਰਾਹ ਤੋਂ ਦੂਰ ਚਲੇ ਗਏ ਸਨ ਉਹਨਾਂ ਨੂੰ ਉਹ ਗੁਰਮੁਖ ਗਾਢੀ ਰਾਹ ਚਲਾਉਂਦਾ। ਉਹ ਗਾਢੀ ਰਾਹ ਤੇ ਪਾਉਣ ਵਾਸਤੇ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੂਰ ਦੂਰ ਤੱਕ ਗਏ। ਆਪ ਨਾਰਾਇਣ ਧਾਰਾ ਧਾਰ ਜਦੋਂ ਮੈਂ ਭਰ ਰਿਹਾ ਇਸ ਧਰਤੀ ਤੇ ਆਣ ਕਰਕੇ ਸਾਨੂੰ ਪਿਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸ਼ਬਦ ਅਵਤਾਰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੋਦ ਅੰਦਰ ਬੈਠੇ ਹਾਂ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਤੁਸੀਂ ਪੜ੍ਹੇ ਹਾਂ, ਤੁਸੀਂ ਭੋਗਦੇ ਸਲੋਕ ਪੜ੍ਹੇ ਹਨ, ਸੁਣੇ ਹਨ, ਕਿਤਨਾ ਕੁਛ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਅੰਦਰ ਕੀਤਾ ਹੈ ਕਿ ਜਦੋਂ ਅੰਤ ਦਾ ਸਮਾਂ ਆ ਜਾਂਦਾ ਹੈ ਉਸ ਵਕਤ ਕੁਛ ਨਹੀਂ ਸੋਚਦਾ, ਕੁਛ ਨਹੀਂ ਸਾਨੂੰ ਸਮਝ ਆਉਂਦੀ, ਬਸ ਉੱਥੇ ਤਾਂ ਬਸ ਵਾਹਿਗੁਰੂ ਹੀ ਰਾਖਾ ਹੈ। ਨਰ ਚਾਹਤ ਕਛ ਔਰ, ਔਰ ਹੈ ਕੀ ਔਰ ਹੈ ਭੇ, ਜਿਤਰ ਰਹਿ ਠਕੌਰ, ਨਾਨਕ ਗਾਲੀ ਪਾਸੀ ਗੱਲ ਕਰੀ। ਬੰਦਾ ਚਾਹੁੰਦਾ ਪੁੱਛਿਆ, ਹੁੰਦਾ ਪੁੱਛਿਆ, ਅੰਤਕਾਲ ਜਦੋਂ ਆਉਂਦਾ ਹੈ ਗੱਲ ਦੇ ਵਿੱਚ ਅਫਵਾਹ ਪੈ ਜਾਂਦਾ ਹੈ ਤੇ ਬਸ ਨਾ ਨੇੜ ਦਾ ਬੰਦਾ ਕੁਛ ਕਰ ਸਕਦਾ, ਨਾ ਦੂਰ ਦਾ ਬੰਦਾ, ਨਾ ਉੱਥੇ ਕੋਈ ਗੱਲ ਕਿਸੇ ਦੀ ਸਿਫਾਰਿਸ਼ ਚੱਲਦੀ ਹੈ, ਉੱਥੇ ਦਾ ਬਸ ਉੱਥੇ ਸੱਚੇ ਹੀ ਸੱਚ ਨਿਬੜੇ, ਉੱਥੇ ਦਾ ਸੱਚ ਦਾ ਹੀ ਨਿਬੇੜਾ ਹੋਣਾ ਹੈ। ਅਮਰ ਜੇ ਕੀਤੀ ਆ ਦੁਨੀ ਵਿੱਚ ਸਿਰ ਦਰਗੇ ਉਗਾਹਾਂ, ਜੇ ਅਸੀਂ ਇਸ ਦੁਨੀ ਦੇ ਅੰਦਰ ਇਸ ਦੁਨੀਆਂ ਦੇ ਅੰਦਰ ਅਮਰ ਕੀਤਾ ਤੇ ਫਿਰ ਹੀ ਸਾਡੇ ਉਹ ਉਗਾਹ ਉਹ ਗਵਾਹੀ ਭਰੇਗੀ ਉੱਥੇ ਦਰਗਾਹ ਦੇ ਵਿੱਚ, ਨਹੀਂ ਤਾਂ ਨਹੀਂ। ਜੋ ਜਿੰਨੇ ਮਰਜ਼ੀ ਤੁਸੀਂ ਯਤਨ ਕਰ ਲਵੋ ਔਰ ਕਦੇ ਉਹ ਸਾਡੇ ਕੰਮ ਨਹੀਂ ਆਉਣਗੇ। ਕੰਮ ਤਾਂ ਸਿਰਫ ਇੱਕੋ ਹੀ ਆਵੇਗਾ, ਉਹ ਨਾਮ, ਉਹ ਹੈ ਨਾਮ। ਪਰ ਨਾਮ ਨੂੰ ਸਮਝ ਕੇ ਨਹੀਂ ਹੈ ਵੀ ਅਸੀਂ ਨਾਮ ਨੂੰ ਪਤਾ, ਸਾਨੂੰ ਪਤਾ ਪੰਜਾਂ ਪੈਰੇ ਨਾਮ ਦਿੱਤਾ ਤੇ ਠੀਕ ਆ, ਉਹ ਨਾਮ ਦੱਸ ਉਹਨੂੰ ਜਪਣਾ ਵੀ ਪਵੇਗਾ, ਨਾਮ ਨੂੰ ਅੰਦਰ ਵਸਾਉਣਾ ਵੀ ਪਵੇਗਾ। ਪ੍ਰਾਪਤ ਜ਼ਮਾਨਿਆਂ ਦੇ ਵਿੱਚ ਕਿੰਨੇ ਗੁਰਸਿੱਖ ਪ੍ਰਭਾਤ ਹੁੰਦੇ ਸਨ,
ਘੋੜਿਆਂ ਦੇ ਕਾਠਿਆਂ ਤੇ ਰਹਿੰਦੇ ਸਨ ਪਰ ਪਾਲੀ ਹਮਜ਼ਾ ਦੇ ਤ੍ਰਿਮਕੰਠ ਸਨ। ਅੱਜ ਕੱਲ੍ਹ ਸਾਡੇ ਲੋਕ ਨੇ ਸਾਧਨ ਬਣ ਗਏ, ਅਸੀਂ ਗੁਰਬਾਣੀ ਪੜ੍ਹ ਸਕਦੇ ਹਾਂ, ਸੁਣ ਸਕਦੇ ਹਾਂ, ਵੇਖ ਸਕਦੇ ਹਾਂ। ਉਹਨਾਂ ਦੇ ਸਮਿਆਂ ਦੇ ਵਿੱਚ ਤਾਂ ਉੱਥੇ ਤਾਂ ਲੁਕ ਲੁਕੇ ਉੱਥੇ ਤਾਂ ਉਹ ਢੋਏ ਪੱਟ ਪੱਟ ਕੇ ਉਸ ਸਿੱਖ ਜੋ ਸਰ ਉੱਥੇ ਰਹਿੰਦੇ ਸਨ ਕਿ ਸਾਨੂੰ ਪਤਾ ਨਹੀਂ ਕਦੋਂ ਕੋ ਮੌਤ ਨੇ ਆਵਾਜ਼ਾਂ ਮਾਰ ਦੇਣੇ ਹਨ, ਅਸੀਂ ਇੱਥੋਂ ਟਹਿਰ ਜਾਣਾ ਹੈ। ਕਿੰਨਾ ਸੁੱਖ ਆਇਆ ਹੈ ਸਾਡੇ ਕੋਲ, ਬਾਹਰਲੇ ਦੇਸ਼ਾਂ 'ਚ ਰਹਿੰਦੇ ਹਾਂ, ਸੁੱਖ ਦੇ ਨਾਲ ਦੁੱਖ ਦਾਰੂ ਸੁੱਖ ਰੋਗ ਪਿਆ ਜਾ ਸੁੱਖ ਕਾਮਨਾ ਹੋਈ। ਦੁੱਖ ਦੇ ਅੰਦਰ ਵਾਹਿਗੁਰੂ ਯਾਦ ਆਉਂਦਾ ਹੈ। ਹਰ ਇੱਕ ਬੰਦੇ ਨੇ ਕਦੇ ਨਾ ਕਦੇ ਦੁੱਖ ਵੇਖਿਆ ਹੀ ਹੈ, ਇਹ ਕਦੇ ਹੋ ਹੀ ਨਹੀਂ ਸਕਦਾ ਕਿ ਬੰਦੇ ਦੇ ਅੰਦਰ ਕੋਈ ਸੁੱਖ ਕਦੇ ਆਇਆ, ਪਰ ਜਿਹੜਾ ਗੁਰੂ ਦਾ ਭਗਤ ਬਣ ਗਿਆ ਉਹਨੇ ਕਦੇ ਦੁੱਖ ਵੇਖਿਆ ਹੀ ਨਹੀਂ, ਕਿਉਂਕਿ ਨਾਮ ਦੇ ਵਿੱਚ ਸੁੱਖ ਹੈ ਤੇ ਦੁੱਖ ਸੰਸਾਰ ਹੈ। ਦੁੱਖ ਰੂਪ ਸੰਸਾਰ ਤੇ ਨਾਮ ਸੁੱਖ ਰੂਪ ਨਾਮ, ਇਹ ਨਾਮ ਹੀ ਸੁੱਖ ਦੇਣਾ ਤੇ ਦੁੱਖ ਤਾਂ ਦੁਨੀਆਂ ਨੇ ਹੀ ਲੈਣਾ ਹੈ, ਕਿਉਂਕਿ ਦੁਨੀਆਂ ਨਾਸ਼ਵੰਤ ਹੈ, ਸਥਿਰ ਰਹਿਣ ਵਾਲਾ ਨਹੀਂ ਹੈ, ਸਿਰਫ ਨਾਮ ਸਿਰਫ ਵਾਹਿਗੁਰੂ ਹੀ ਸਥਿਰ ਰਹਿਣ ਵਾਲਾ ਹੈ। ਆਸਾ ਮਨਸਾ ਬੰਧਨੀ ਪਾਈ, ਇਹ ਜਿਹੜੇ ਆਸਾ ਦੇ ਮਨ ਆਸ ਨੇ ਤੇ ਮਨ ਜਿਹੜੇ ਮਨ ਦੀ ਫੁਰਨੇ ਹਨ, ਸੰਕਲਪ ਵਿਕਲਪ ਹਨ, ਇਹਦੇ ਇਹਦੇ ਨਾਲ ਹੀ ਅਸੀਂ ਬੰਧਨਾਂ ਵਿੱਚ ਪੈ ਜਾਂਦੇ ਹਾਂ ਤੇ 84 ਲੱਖ ਦੇ ਵਿੱਚ ਆ ਜਾਂਦੇ ਹਾਂ। ਜੇ ਅਸੀਂ ਨਾਮ ਜਪਾਂਗੇ ਤੇ ਨਾਮ ਦੇ ਨਾਲ ਹੀ ਸਾਰਾ ਸਾਡਾ ਪਾਰ ਉਤਾਰਾ ਹੋ ਜਾਵੇਗਾ। ਪ੍ਰਾਤਨ ਗੁਰਸਿੱਖ ਜਿੱਥੇ ਵੀ ਹੁੰਦੇ ਸਨ ਹਰ ਇੱਕ ਵੇਲੇ ਅਰਜ਼ ਕਰਦੇ ਸਨ, ਅਰਦਾਸ ਕਰਦੇ ਸਨ ਕਿ ਹੇ ਸਤਿਗੁਰ ਜੀ ਸਾਡੀ ਰੱਖਿਆ ਕਰਨੀ, ਨਾਮ ਦੀ ਦਾਤ ਬਖਸ਼ਣੀ, ਗੁਰਸਿੱਖੀ ਦੀ ਦਾਤ ਬਖਸ਼ਣੀ। ਸਮੇਂ ਸਿਰ ਜਿਹੜੇ ਅਰਦਾਸ ਪਹਿਲੇ ਹੁੰਦੇ ਸਨ ਉਹ ਹੌਲੀ ਹੌਲੀ ਤਬਦੀਲ ਹੁੰਦੇ ਗਏ ਤੇ ਅੱਜ ਕੱਲ੍ਹ ਸਾਡੀ ਅਰਦਾਸ ਕੁਝ ਹੋਰ ਹੀ ਬਣ ਗਈ। ਕਿੱਥੇ ਅਸੀਂ ਗੁਰਸਿੱਖੀ ਅਸੀਂ ਮੰਗਣੀ ਸੀ, ਕਿੱਥੇ ਅਸੀਂ ਨਾਮ ਮੰਗਣਾ ਸੀ, ਤੇ ਅੱਜ ਕੱਲ੍ਹ ਦੇਖ ਲਓ ਕੀ ਮੰਗਦੇ ਹਾਂ। ਕਈ ਵਾਰੀ ਅਸੀਂ ਦਾਤ ਕਹਿ ਦਿੰਦੇ ਹਾਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨੀ, ਪਰ ਅੰਦਰੋਂ ਤਾਂ ਮਨ ਮੰਨਦਾ ਹੀ ਨਹੀਂ ਹੈ ਕਿ ਅੰਮ੍ਰਿਤ ਛੱਕ ਲਈਏ, ਅੰਦਰੋਂ ਤਾਂ ਮਨ ਮੰਨਦਾ ਹੀ ਨਹੀਂ ਹੈ ਕਿ ਅਸੀਂ ਗੁਰੂ ਦੇ ਬਣ ਜਾਈਏ, ਅੰਦਰੋਂ ਤਾਂ ਮਨ ਮੰਨਦਾ ਹੀ ਨਹੀਂ ਹੈ ਕਿ ਅਸੀਂ ਬਾਣੀ ਪੜ੍ਹੀਏ। ਮਨ ਤਾਂ ਹੀ ਮੰਨੇਗਾ ਜੇਕਰ ਅਸੀਂ ਆਪਣੀ ਗੁਰੂ ਕੀ ਮੱਤ ਤੋਂ ਇਹ ਆਨੇ ਭਗਤ ਬਿਨਾਂ ਬਹੁਤ ਡੁੱਬੇ ਸਿਆਨੇ। ਗੁਰ ਕੀ ਮੱਤ, ਜੇ ਅਸੀਂ ਗੁਰੂ ਦੀ ਮੱਤ ਲਵਾਂਗੇ ਤੇ ਫਿਰ ਹੀ ਸਾਰਾ ਪਾਰ ਉਤਾਵਾ ਹੋ ਜਾਵੇਗਾ। ਮਨ ਮੱਤ ਤੇ ਗੁਰਮਤ, ਮਨ ਦੇ ਪਿੱਛੇ ਚਲੀਏ ਜਾਂ ਗੁਰਮਤ ਦੇ ਪਿੱਛੇ ਚਲੀਏ, ਇਹ ਫੈਸਲਾ ਤੁਸੀਂ ਆਪ ਖੁਦ ਕਰਨਾ ਹੈ। ਕਈ ਵਾਰ ਤਾਂ ਗੁਰਮਤ ਪੁੱਛ ਕਹਿੰਦੀ ਹੈ ਤੇ ਕਈ ਵਾਰ ਅਸੀਂ ਸਾਡੇ ਜੋ ਤੌਰ ਤਰੀਕੇ ਹੁੰਦੇ ਹਨ ਉਹ ਕੁਝ ਹੋਰ ਹੁੰਦੇ ਹਨ। ਗੁਰੂ ਘਰ ਅਸੀਂ ਐਤਵਾਰ ਨੂੰ ਆਉਂਦੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕਰਕੇ ਸੇਵਾ ਕਰਦੇ ਹਾਂ, ਗੁਰਸਿੱਖਾਂ ਦੀ ਸੇਵਾ ਕਰਦੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਪਰ ਜਿਹੜੇ ਬਾਕੀ ਦੇ ਸ਼ਹਿਰ ਹਨ ਉਹਨਾਂ ਦੇ ਵਿੱਚ ਕੁਝ ਨਾ ਕੁਝ ਬਾਣੀ ਦਾ ਅਭਿਆਸ ਕਰੀਏ, ਨਾਮ ਦਾ ਅਭਿਆਸ ਕਰੀਏ। ਪਹਿਲਾਂ ਅਸੀਂ ਨਾਮ ਨੂੰ ਜਪੀਏ, ਕਿਉਂਕਿ ਨਾਮ ਦੇ ਜੋ ਨਾਮ ਜਪਣ ਦੇ ਜੋ ਇਹ ਤਰੀਕੇ ਹੁੰਦੇ ਹਨ ਇਹ ਵੱਖਰੇ ਵੱਖਰੇ ਮੰਨੇ ਗਏ ਹਨ, ਪਰ ਸਾਰੇ ਇਸ ਸਹਿਮਤ ਹਨ ਕਿ ਪਹਿਲਾਂ ਤਾਂ ਜ਼ਬਾਨ ਦੇ ਨਾਲ ਨਾਮ ਜਪਣਾ ਹੀ ਪਵੇਗਾ। ਜਦੋਂ ਨਾਮ ਜਪਾਂਗੇ, ਵਾਹਿਗੁਰੂ ਵਾਹਿਗੁਰੂ ਬੋਲਾਂਗੇ ਜ਼ਬਾਨ ਦੇ ਨਾਲ, ਜੋ ਸਾਡੀ ਜੋ ਮਾੜੀਆਂ ਆਦਤਾਂ ਹਨ, ਜੋ ਬਹੁਤ ਕਿੰਨੇ ਜਨਮ ਜਮਾਤਰ ਦੀ ਮਹਿਲ ਹੈ ਉਹ ਹੌਲੀ ਹੌਲੀ ਲੈ ਜਾਂਦੀ ਹੈ, ਉਹ ਖਤਮ ਹੋ ਜਾਂਦੀ, ਥੋੜ੍ਹੇ ਥੋੜ੍ਹੇ ਹੋ ਜਾਂਦੇ ਹਨ, ਅਤੇ ਹੌਲੀ ਹੌਲੀ ਜੋ ਸਾਡਾ ਮਨ ਹੈ ਉਹ ਹੌਲੀ ਹੌਲੀ ਮੰਨਦਾ ਹੈ। ਪਹਿਲਾ ਨਾਮ ਅਸੀਂ ਜ਼ਬਾਨ ਦੇ ਨਾਲ ਜਪਣਾ ਹੈ, ਉਹ ਜਾਪ ਜਾਪ ਕਰਦੇ ਕਰਦੇ ਉਹ ਇੱਕ ਸਿਮਰਨ ਬਣ ਜਾਂਦਾ ਹੈ। ਸਿਮਰਨ ਦਾ ਮਤਲਬ ਹੈ ਯਾਦ ਕਰਨਾ, ਆਪਣੇ ਚਿੱਤ ਵਿੱਚ ਵਸਣਾ। ਅਸੀਂ ਕਹਿ ਤਾਂ ਦਿੰਦੇ ਹਾਂ ਕਿ ਵਾਹਿਗੁਰੂ ਸਿਮਰਨ ਕਰਨਾ ਹੈ ਕਿ ਨਹੀਂ, ਵਾਹਿਗੁਰੂ ਦਾ ਜਾਪ ਕਰਨਾ ਹੈ। ਜਾਪ ਸਾਡੇ ਜ਼ਬਾਨ ਨਾਲ ਹੁੰਦਾ ਹੈ ਅਤੇ ਜਿਹੜਾ ਸਿਮਰਨ ਹੈ ਉਹ ਸਾਡੇ ਮਨ ਨਾਲ ਅੰਦਰ ਚੱਲਦਾ ਹੈ। ਜਾਪ ਕਰਨਾ ਹੈ,
ਜਾਗ ਸਿਮਰ ਕਰਨਾ ਹੈ। ਸਿਮਰਨ ਜੇ ਜਦੋਂ ਸਿਮਰਨ ਅੰਦਰ ਵਸ ਜਾਂਦਾ ਹੈ ਤੇ ਉਹ ਫਿਰ ਰੋਮ ਰੋਮ ਦੇ ਵਿੱਚ ਤਬਦੀਲ ਹੋ ਜਾਂਦਾ ਹੈ ਤੇ ਉਹ ਆਪਣੇ ਰੋਮ ਰੋਮਾਂ ਦੇ ਵਿੱਚ ਸੱਚ ਜੋ ਸਿਮਰਨ ਵਾਹਿਗੁਰੂ ਵਾਹਿਗੁਰੂ ਹੈ ਉਹ ਸੁਣਿਆ ਜਾਂਦਾ ਹੈ। ਪ੍ਰਾਤਮ ਗੁਰਸਿੱਖ ਕਿੰਨੇ ਹੁੰਦੇ ਸਨ ਬਹੁਤੇ ਦੂਰ ਨਾ ਵੇਖੀਏ, ਭਾਈ ਸਾਹਿਬ ਭਾਈ ਅਦੋਤ ਸਿੰਘ ਬੱਬਰ ਜੋ ਸ਼ਹੀਦ ਹੋਏ ਹਨ, ਸੁਣਿਆ ਹੈ ਕਿ ਉਹਨਾਂ ਦੇ ਰੋਮਾਂ ਦੇ ਵਿੱਚ ਹੀ ਵਾਹਿਗੁਰੂ ਸਿਮਰਨ ਦੀ ਆਵਾਜ਼ ਸੁਣਾਈ ਦਿੰਦਾ ਸੀ। ਰੋਮ ਰੋਮ ਦੇ ਵਿੱਚ, ਧੰਨ ਧੰਨ ਦੇ ਵਿੱਚ, ਇਸ ਤਰ੍ਹਾਂ ਦੇ ਗੁਰਸਿੱਖ ਮਿਲਦੇ ਹਨ ਜਿਹੜੇ ਧੰਨ ਧੰਨ ਦੇ ਵਿੱਚ ਵਾਹਿਗੁਰੂ ਦਾ ਜਾਪ ਸੁਣਦੇ ਹਨ। ਕਹਿੰਦੇ ਹਨ ਕਿ ਹਰ ਇੱਕ ਜਦੋਂ ਵੀ ਕੋਈ ਆਵਾਜ਼ ਸੁਣਦੇ ਹਨ ਉਹਦੇ ਵਿੱਚ ਹੀ ਵਾਹਿਗੁਰੂ ਦੀ ਆਵਾਜ਼ ਸੁਣਾਈ ਦਿੰਦੀ ਹੈ। ਸਭਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾਂ ਤੋਂ ਬੋਲੇ ਰਹੇ, ਘੜਾ ਘੜਾ ਦੇ ਵਿੱਚ ਉਹ ਵਾਹਿਗੁਰੂ ਦਾ ਨਾਮ ਸੁਣਾਈ ਦਿੰਦਾ ਹੈ। ਤੇ ਇਹ ਦਾਤ ਕਿੱਥੋਂ ਮਿਲਦੀ ਹੈ? ਇਹ ਦਾਤ ਮਿਲਦੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰਦੇ ਹਨ। ਕਈ ਕਹਿੰਦੇ ਹਨ ਕਿ ਬਾਣੀ ਪੜ੍ਹਨੀ ਚਾਹੀਦੀ ਹੈ ਕਿ ਨਾਮ ਜਪਣਾ ਚਾਹੀਦਾ ਹੈ। ਕਈ ਗੁਰਸਿੱਖਾਂ ਦੇ ਵਿਚਾਰ ਹਨ ਕਿ ਬਾਣੀ ਤੇ ਨਾਮ ਦਾ ਕੋਈ ਫਰਕ ਨਹੀਂ ਹੈ। ਕਈ ਕਹਿੰਦੇ ਹਨ ਬਾਣੀ ਦਾ ਉਦੇਸ਼ ਇੱਕ ਨਾਮ ਜਪੋ। ਇਹ ਦੋਨੋਂ ਖਿਆਲ ਠੀਕ ਹਨ। ਨਾਮ ਅਸੀਂ ਬੀਜਣਾ ਹੈ, ਨਾਮ ਬੀਜ ਸੰਤੋਖ ਸੁਹਾਗਾ ਰੱਖ ਬੀਜ, ਨਾਮ ਅਸੀਂ ਬੀਜਣਾ ਹੈ ਤੇ ਉਹਨੂੰ ਸਿੰਜਣ ਵਾਸਤੇ ਸਾਨੂੰ ਬਾਣੀ ਦੀ ਲੋੜ ਹੈ, ਕਿਉਂਕਿ ਸਾਨੂੰ ਰੂਪ ਲੱਖਣ ਦਾ ਸਾਨੂੰ ਪਤਾ ਹੀ ਨਹੀਂ ਹੈ ਕਿ ਵਾਹਿਗੁਰੂ ਕਿਸ ਤਰ੍ਹਾਂ ਦਾ ਹੈ, ਤੇ ਰੂਪ ਲੱਖਣ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਮਿਲਦੀ ਹੈ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਹੜੇ ਵੱਡੇ ਪਰਉਪਕਾਰੀ ਸਤਿਗੁਰੂ ਜੀ ਹਨ, ਰਾਮਸਰ ਦੇ ਕੰਢੇ ਤੇ ਬੈਠ ਕਰਕੇ ਧੰਨ ਭਾਈ ਗੁਰਦਾਸ ਜੀ ਲਿਖਾਰੀ ਨੂੰ ਸਾਫ਼ ਕਰਕੇ ਆਪਣੇ ਕੰਠੋਂ ਬਾਣੀ ਤਿਆਰ ਕਰਕੇ ਭਾਈ ਗੁਰਦਾਸ ਜੀ ਨੂੰ ਖਵਾਉਂਦੇ ਤੇ ਬੀੜ ਤਿਆਰ ਕੀਤੀ ਤੇ ਧੰਨ ਸਿੰਘ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਬੀੜ ਨੂੰ ਪੋਥੀ ਪਰਮੇਸ਼ਰ ਦਾ ਥਾਨ ਦੇ ਕਰਕੇ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ਮਾਨ ਕਰਵਾਇਆ। ਧੰਨ ਬਾਬਾ ਬੁੱਢਾ ਜੀ ਤੋਂ ਪਹਿਲਾ ਹੁਕਮਨਾਮਾ ਦਵਾ ਹੁਕਮ ਕੀਤਾ ਕਿ ਖੋਲੋ ਗ੍ਰੰਥ ਲਿਖੋ ਆਵਾਜ਼, ਕਿ ਗ੍ਰੰਥ ਸਾਹਿਬ ਨੂੰ ਖੋਲ ਕਰਕੇ ਹੁਕਮਨਾਮਾ ਲਿਖੋ। ਹੁਕਮਨਾਮਾ ਕੀ ਸੀ? ਸੰਤਾ ਕੇ ਕਾਰ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਜਦੋਂ ਅਸੀਂ ਨਾਮ ਜਪਦੇ ਹਾਂ ਤੇ ਇਹ ਜੀ ਸੇਧ ਹੈ, ਇਹ ਧੰਨ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦੀ ਹੈ ਕਿ ਜੋ ਵੀ ਤੁਸੀਂ ਕੰਮ ਕਰਨੇ ਹਨ ਉਹ ਸੰਤਾਂ ਕੇ ਕਾਰਜ, ਸੰਤ ਪਰਮੇਸ਼ਰ ਵਾਹਿਗੁਰੂ ਜੀ ਜਿਹੜੇ ਜਿੰਨੇ ਵੀ ਕਾਰਜ ਹਨ ਆਪ ਖਲੋ ਕੇ ਆਪ ਉੱਥੇ ਆਪ ਖੁਦ ਆਣ ਕਰਕੇ ਆਪ ਵਿੱਚ ਵਰਤ ਕੇ ਸੰਤਾਂ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ, ਜਿੰਨਾ ਵੀ ਕੰਮ ਹੈ ਜੋ ਗੁਰਮਤ ਦੇ ਹਿਸਾਬ ਦੇ ਨਾਲ ਹੈ ਉਹ ਆਪ ਖੁਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਪਰਮੇਸ਼ਰ ਵਾਹਿਗੁਰੂ ਜੀ ਕਰਵਾ ਦਿੰਦੇ ਹਨ। ਤੇ ਇਹ ਸੇਵ ਮਿਲਦੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਰੋਜ਼ ਅਸੀਂ ਸਾਨੂੰ ਮਹਾਰਾਜ ਜੀ ਨੇ ਹੁਕਮ ਕੀਤਾ ਹੈ ਕਿ ਸਵੇਰ ਨੂੰ ਪੰਜ ਬਾਣੀਆਂ ਪੜ੍ਹਨੀਆਂ ਹਨ, ਜਪਜੀ ਸਾਹਿਬ, ਜਾਪ ਸਾਹਿਬ, ਵਹਿ ਪ੍ਰਸਾਦ ਸਵੇਗੇ, ਚੌਕੀ ਸਾਹਿਬ, ਆਨੰਦ ਸਾਹਿਬ ਜੀ ਦੀ ਬਾਣੀ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਤੇ ਕਿਤਨਾ ਸਾਡੇ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਆਪ ਖੁਦ ਬਾਣੀ ਉਚਾਰ ਕਰਕੇ ਸਾਨੂੰ ਬਖਸ਼ਿਸ਼ ਕੀਤੀ ਹੈ ਕਿ ਅਸੀਂ ਖੁਦ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਲਫ਼ਜ਼ ਪੜ੍ਹ ਸਕਦੇ ਹਾਂ। ਅਸੀਂ ਹਰ ਵਕਤ ਅਸੀਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਗੁਰੂ ਧੰਨ ਪਰਮੇਸ਼ਵਰ ਵਾਹਿਗੁਰੂ ਜੀ ਦੇ ਲਫ਼ਜ਼ ਅਸੀਂ ਪੜ੍ਹਦੇ ਹਾਂ। ਇੱਕ ਓਂਕਾਰ ਸਤਨਾਮ, ਇਹ ਧੰਨ ਪਰਮੇਸ਼ਵਰ ਵਾਹਿਗੁਰੂ ਜੀ ਆਪ ਖੁਦ ਦਰਗਾਹ ਦੇ ਵਿੱਚ ਸੱਚਖੰਡ ਦੇ ਵਿੱਚ ਉਹ ਬਖਸ਼ਿਸ਼ ਕੀਤਾ ਹੈ ਤੇ ਇਹ ਜਿਹੜੀ ਬਾਣੀ ਹੈ ਇਹ ਸੱਚਖੰਡ ਤੋਂ ਆਈ ਹੈ। ਧੁਰਕੀ ਬਾਣੀ ਆਈ ਤੇ ਸਗਰੀ ਚਿੰਤ ਮਿਟਾਈ,
ਇਹ ਜਿਹੜੀ ਬਾਣੀ ਹੈ ਇਹ ਧਰੋ ਆਈ ਹੈ, ਸੱਚਖੰਡ ਤੋਂ ਆਈ ਹੈ। ਹਰ ਇੱਕ ਲਫ਼ਜ਼ ਜੋ ਹੈ, ਜੋ ਸ਼ਬਦ ਹਨ, ਇਹ ਪਰਮੇਸ਼ੁਰ ਵਾਹਿਗੁਰੂ ਜੀ ਦੇ ਹਨ। ਹੋਰ ਕੋਈ ਧਰਮ ਨਹੀਂ ਹੈ ਕਿ ਇਹ ਜੋ ਵਾਹਿਗੁਰੂ ਦੇ ਦਰਗਾਹ ਦੇ ਵਿੱਚ ਆਪ ਖੁਦ ਵਾਹਿਗੁਰੂ ਜੀ ਨੇ ਇਲਾਸ ਕਹੇ ਹਨ। ਤੇ ਰੋਜ਼ ਅਸੀਂ ਪੜ੍ਹਦੇ ਹਾਂ, ਜਾਂ ਜਪਤੀ ਸਾਹਿਬ ਪੜ੍ਹਦੇ ਹਾਂ ਕਿ ਸਾਨੂੰ ਬ੍ਰਹਮ ਗਿਆਨ ਦੀ ਦਾਤ ਮਿਲਦੀ ਹੈ। ਕਿਤਨੇ ਗੁਰਸਿੱਖ ਮਿਲਦੇ ਹਨ, ਇੱਕ ਨਹੀਂ ਦੋ ਨਹੀਂ, ਕਈ ਕਈ ਪਾਠ ਜਪਤੀ ਸਾਹਿਬ ਤੇ ਪੜ੍ਹਦੇ ਹਨ। ਕਈ ਤਾਂ ਕਹਿੰਦੇ ਕਿ ਇੱਕੋ ਹੀ ਬਹੁਤ ਹੈ, ਇਹ ਵਿਚਾਰ ਇੱਕ ਵੀ ਬਹੁਤ ਹੈ। ਜੇ ਅਸੀਂ ਮਨ ਦੇ ਨਾਲ ਕਰੀਏ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਭਾਈ ਗੁਪਾਲਾ ਜੀ, ਜਦੋਂ ਭਾਈ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ ਕਿ ਕੋਈ ਗੁਰਸਿੱਖ ਹੈ ਜਿਹੜਾ ਕਿ ਸਾਨੂੰ ਸ਼ੁੱਧ ਜਪਜੀ ਸਾਹਿਬ ਦਾ ਪਾਠ ਸੁਣਾ ਸਕਦੇ ਹਨ, ਤੇ ਭਾਈ ਗੋਪਾਲਾ ਜੀ ਕਹਿੰਦੇ ਹਨ ਅਸੀਂ ਆਪ ਕਿਰਪਾ ਦੇ ਨਾਲ ਯਤਨ ਕਰ ਲਵਾਂਗੇ। ਤੇ ਭਾਈ ਗੋਪਾਲਾ ਜੀ ਨੂੰ ਉੱਚੇ ਥਾਂ ਤੇ ਬਿਠਾ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਪਜੀ ਸਾਹਿਬ ਦਾ ਪਾਠ ਸਰਵਣ ਕੀਤਾ। ਤੇ ਜਦ ਭਾਈ ਗੋਪਾਲਾ ਜੀ ਨੇ ਬਾਣੀ ਸੁਣਾਈ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਦੇ ਮਨ ਦੇ ਅੰਦਰ ਇੱਕ ਪੁਰਣਾ ਭਰਿਆ ਕਿ ਇਸੇ ਨੂੰ ਹੀ ਅਸੀਂ ਗੁਰਤਾ ਗੱਦੀ ਬਖਸ਼ਿਸ਼ ਕਰ ਦਈਏ ਕਿ ਕਿਤਨੇ ਪਿਆਰ ਦੇ ਨਾਲ, ਸ਼ੁੱਧਤਾ ਦੇ ਨਾਲ ਬਾਣੀ ਸੁਣਾਉਂਦੇ ਹਨ, ਬਾਣੀ ਸੁਣਾ ਰਹੇ ਹਨ। ਪਰ ਅੰਦਰ ਭਾਈ ਗੋਪਾਲਾ ਜੀ ਦੇ ਇੱਕ ਫੁਰਨਾ ਭਰਿਆ ਕਿ ਕਾਬਲ ਤੋਂ ਘੋੜੇ ਆਏ ਹਨ ਤੇ ਜੇਕਰ ਸਾਨੂੰ ਘੋੜੇ ਮਿਲ ਜਾਣ ਤੇ ਬਹੁਤ ਵਧੀਆ ਹੋ ਜਾਵੇਗਾ ਕਿ ਅਸੀਂ ਤਾਂ ਗੁਰੂ ਮਹਾਰਾਜ ਨੂੰ ਬਾਣੀ ਸੁਣਾ ਰਹੇ ਹਾਂ ਤੇ ਉਹ ਘੋੜੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੂੰ ਭੇਟ ਹੋ ਰਹੇ ਹਨ। ਇਹ ਫੁਰਨਾ ਵੀ ਅੰਤਰ ਜਾਮੀ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਜੀ ਮਹਾਰਾਜ ਘੱਟ ਘੱਟ ਕੇ ਅੰਤਰ ਕੀ ਜਾਣਤ, ਧੰਨ ਗੁਰੂ ਹਰਗੋਬਿੰਦ ਜੀ ਮਹਾਰਾਜ ਉਹ ਫੁਰਨਾ ਫੁਰਨੇ ਨੂੰ ਵੇਖਿਆ ਤੇ ਅੰਦਰੋਂ ਹੱਸ ਪਏ ਤੇ ਸੋਚਣ ਲੱਗੇ ਕਿ ਅਸੀਂ ਤਾਂ ਇਹਨੂੰ ਬਾਦਸ਼ਾਹੀ ਬਖਸ਼ਣ ਲੱਗੇ ਸਨ, ਇਹਨੂੰ ਇੱਥੇ ਦੇ ਬਾਦਸ਼ਾਹੀ ਤੇ ਉੱਥੇ ਦੇ ਬਾਦਸ਼ਾਹੀ ਬਖਸ਼ਣ ਲੱਗੇ ਸਨ, ਪਰ ਇਹਨਾਂ ਦੇ ਮਨ ਦੇ ਹਜੇ ਸੰਕਲਪ ਤੇ ਵਿਕਲਪ ਖਤਮ ਨਹੀਂ ਹੋਏ। ਪਰ ਉਹਨਾਂ ਨੇ ਧੰਨ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਜੀ ਨੇ ਬਾਣੀ ਦੀ ਬਾਣੀ ਦਾ ਸਤਿਕਾਰ ਕਰਦੇ ਹੋਏ ਭਾਈ ਗੋਪਾਲਾ ਜੀ ਨੂੰ ਭੇਟਾ ਦਿੱਤੀਆਂ ਤੇ ਬਖਸ਼ਿਸ਼ ਕੀਤੀ ਕਿ ਇੱਕ ਦਿਨ ਉਹ ਪਰਮ ਆਤਮਾ ਜੋ ਬ੍ਰਹਮ ਗਿਆਨ ਦੀ ਦਾਤ ਨੂੰ ਮਿਲ ਜਾਵੇਗੀ, ਜਦੋਂ ਸਮਾਂ ਬਣੇਗਾ ਤੇ ਤੁਸੀਂ ਵੀ ਇਹ ਦਾਤ ਦੇ ਪਾਤਰ ਹੋ ਜਾਓਗੇ। ਤੋ ਜਪਜੀ ਸਾਹਿਬ ਦਾ ਪਾਠ ਬ੍ਰਹਮ ਗਿਆਨ ਦਾ ਲਖਿਅਤ ਰੂਪ ਜੋ ਸਾਡੇ ਪਰਮੇਸ਼ਰ ਵਾਹਿਗੁਰੂ ਦੇ ਰੂਪ ਹੈ, ਜੋ ਰੂਪ ਹੈ ਉਸਦੇ ਬਾਰੇ ਸਾਨੂੰ ਸਮਝਾਉਂਦਾ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਬਾਣੀ ਦੇ ਵਿੱਚ ਸਾਨੂੰ ਸਮਝਾਇਆ ਹੈ ਕਿ ਕਿਸ ਤਰ੍ਹਾਂ ਦਾ ਰੂਪ ਹੈ ਵਾਹਿਗੁਰੂ ਜੀ ਦਾ। ਸਾਰਾ ਕੁਛ ਜਪਜੀ ਸਾਹਿਬ ਦੇ ਵਿੱਚ ਜੇ ਅਸੀਂ ਜਪਜੀ ਦੀ ਵਿਆਖਿਆ ਕਰਨੀ ਹੋਏਗੀ ਕਿ ਬਹੁਤ ਦਿਨ ਲੱਗ ਜਾਂਦੇ ਹਨ ਕਿ ਜਪਜੀ ਸਾਹਿਬ ਨੂੰ ਪਹਿਲਾਂ ਤਾਂ ਇੱਕ ਓਂਕਾਰ ਦੇ ਅੱਧ ਧੰਨ ਸੰਤ ਗਿਆਨੀ ਸੁੰਦਰ ਸਿੰਘ ਜੀ ਮਹਾਂਪੁਰਖ ਢਿੰਡਰਾ ਵਾਲੇ ਜੋ ਹੋਏ ਹਨ ਉਹਨਾਂ ਨੇ ਇੱਕ ਓਂਕਾਰ ਦੇ ਅਰਥ 40 ਦਿਨਾਂ ਦੇ ਵਿੱਚ ਕੀਤੇ। ਪਰ ਉਹਨੇ ਇਹ ਵੀ ਕਿਹਾ ਸੀ ਕਿ ਇਹ ਹਜੇ ਸੰਪੂਰਨ ਨਹੀਂ ਹੋਏ, ਇਹਦੇ ਅਰਥ ਹੋਰ ਵੀ ਹਨ, ਪਰ ਹੁਣ 40 ਦਿਨ ਹੋ ਗਏ ਹਨ, ਅਸੀਂ ਗਾਹ ਵੀ ਚੱਲਣਾ ਹੈ, ਅਸੀਂ ਹੋਰ ਵੀ ਬਾਣੀ ਦੀ ਅਰਥ ਬਾਣੀ ਦਾ ਅਰਥ ਕਰਨੇ ਹਨ, ਅਸੀਂ ਇੱਥੇ ਹੀ ਇਸ ਨੂੰ ਵਿਸ਼ਰਾਮ ਦਿੰਦੇ ਹਾਂ। 40 ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਓਅੰਕਾਰ ਦੇ ਅਰਥ ਕੀਤੇ। ਕਿੱਡਾ ਵੱਡਾ ਖਜ਼ਾਨਾ ਸਾਨੂੰ ਵਾਹਿਗੁਰੂ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ ਕੀਤਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸੇ ਗੁਰ ਕੋ ਬਰ ਬਰ ਜਾਈਏ ਆਪ ਮੋਹਿ ਤਾਰੇ। ਸੋ ਜੋ ਜਪਜੀ ਦਾ ਪਾਠ ਹੈ ਇਹ ਬ੍ਰਹਮ ਗਿਆਨ ਦੇ ਸਾਨੂੰ ਦਾਤ ਬਖਸ਼ਿਸ਼ ਕਰਦੀ ਹੈ, ਤੇ ਜੋ ਜਾਸ ਦਾ ਪਾਠ ਹੈ ਕੀਰਤਨ ਨਾਮ ਕਥੇ ਤੇਰੇ ਜਿਹਾ ਸਤ ਨਾਮ ਤੇਰਾ ਪਰਾ ਪੂਰਨ। ਜੋ ਵਾਹਿਗੁਰੂ ਜੀ ਦਾ ਸੱਚਾ ਨਾਮ ਹੈ ਉਹ ਤਾਂ ਇੱਕੋ ਹੀ ਹੈ, ਪਰ ਕੀਰਤਨ ਨਾਮ, ਕੀਰਤਨ ਦਾ ਮਤਲਬ ਹੈ ਜੋ ਵਾਹਿਗੁਰੂ ਜੀ ਦੇ ਕੰਮ ਕਰਕੇ, ਜੋ ਵਾਹਿਗੁਰੂ ਜੀ ਦੇ ਵੱਖਰੇ ਵੱਖਰੇ ਸਰੂਪ ਕਰਕੇ ਨਾਮ ਪਏ ਹਨ। ਜਿਸ ਤਰ੍ਹਾਂ ਗੋਬਿੰਦ ਹੈ,
ਗੋ ਮਤਲਬ ਧਰਤੀ ਨੂੰ, ਬਿੰਦ ਮਤਲਬ ਰਕਤ ਦੇ ਜੋ ਬਣਿਆ ਧਰਤੀ, ਜੋ ਇਸ ਧਰਤੀ ਨੂੰ ਬਣਾਉਣ ਵਾਲੇ ਕੌਣ ਹਨ? ਗੋ ਬਿੰਦ ਗੋਪਾਲ, ਵੇਖ ਲਓ ਗੋ ਮਤਲਬ ਧਰਤੀ ਨੂੰ ਪਾਲ ਪਾਲਣ ਵਾਲੇ। ਇਸ ਤਰ੍ਹਾਂ ਅਨੰਤ ਬਹੁਤ ਹੀ ਨਾਮ ਹਨ, ਅਣਗਿਣਤ ਨਾਮ ਹਨ। ਤੇ ਉਹ ਜਾਪ ਸਾਹਿਬ ਦੇ ਵਿੱਚ ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਰਣਨ ਕੀਤੇ ਹਨ। ਨਮਸਤੋਂ ਅਕਾਲੇ, ਨਮਸਤੋਂ ਕਿਰਪਾਲੇ, ਨਮਸਤੋਂ ਰੂਪੇ, ਨਮਸਤੋਂ ਰੂਪੇ, ਕਿੰਨੇ ਕਿੰਨੇ ਨਾਮ। ਅਕਾਲੇ ਅਕਾਲ ਤੋਂ ਰਹਿਤ ਹਨ, ਕਿਰਪਾਲੇ ਕਿਰਪਾ ਦੇ ਖਾਨ ਘਰ ਹਨ। ਕਿਤਨੇ ਕਿਤਨੇ ਨਾਮ ਮੇਰੇ ਸਤਿਗੁਰੂ ਜੀ ਨੇ ਵਰਣਨ ਕੀਤੇ ਹਨ, ਕਿਹੜੇ ਕਿਹੜੇ ਕਿੰਨੇ ਜੋ ਜੋ ਕਰਦੇ ਹਨ। ਅਜੈ ਅਲੈ ਅਭੈ ਅਭੈ, ਜਿੱਤੇ ਨਹੀਂ ਜਾ ਸਕਦੇ। ਲਹਿਤਾ ਰੂਪ ਲਹਿਤਾ ਸੰਘਾਰ ਨਹੀਂ ਹੁੰਦਾ ਵਾਹਿਗੁਰੂ ਜੀ ਦਾ। ਕਿਤਨੇ ਕਿਤਨੇ ਨਾਮ ਮੇਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਰਸਾਏ ਹਨ। ਫਿਰ ਸਤਿਗੁਰੂ ਜੀ ਨੇ ਸਾਨੂੰ ਫਿਰ ਪ੍ਰਸਾਦ ਸਵਈਏ ਦੀ ਬਾਣੀ ਬਖਸ਼ਿਸ਼ ਕੀਤੀ। ਅਸਲ ਦੇ ਵਿੱਚ ਜੋ ਸਵਈਏ ਦੀ ਬਾਣੀ ਹੈ, ਇਹ ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਿਤ ਬਾਣੀ ਅਕਾਲ ਉਸਤ ਹੈ। ਇਹ ਇਸਦੇ ਵਿੱਚ ਇੱਕ ਸਵਈਆ ਦੇ ਵਿੱਚ ਇਹ ਅੰਕਿਤ ਕੀਤੀ, ਸਤਿਗੁਰੂ ਜੀ ਨੇ ਇਸ ਵਿੱਚ ਦਰਜ ਕੀਤਾ ਹੈ। ਰਾਗ ਸੁਧ ਸਮੂਹ ਸਿਧਾਨ ਕੇ ਦੇਖ ਪ੍ਰਯੋਗ ਕਰ ਜੋਗ ਜਤੀ ਕੇ, ਪਖੰਡ ਦਾ ਨਾਸ ਕਰਨ ਵਾਸਤੇ, ਸਾਨੂੰ ਸਮਝਾਉਣ ਵਾਸਤੇ ਕਹਿੰਦੇ ਕੀ ਕੀ ਅਹੰਕਾਰ ਦੇ ਵਿੱਚ ਅਸੀਂ ਕੀ ਕੀ ਕਰਦੇ ਹਾਂ, ਕੀ ਪਖੰਡ ਹੁੰਦੇ ਹਨ, ਉਹਨਾਂ ਨੂੰ ਸਮਝਾਉਣ ਵਾਸਤੇ ਮੇਰੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਵੇਰ ਨੂੰ ਉੱਠ ਕੇ ਹੁਕਮ ਕੀਤਾ ਹੈ ਕਿ ਤੁਸੀਂ ਸਵਈਏ ਪੜ੍ਹੋ ਤੇ ਉਸ ਪਖੰਡ ਵਿੱਚ ਨਾ ਪਾਓ। ਹਾਲੇ ਕਿ ਸਾਡੇ ਸਿੱਖ ਪੰਥ ਵਿੱਚ ਕਈ ਰੋਹ ਰੀਤੀਆਂ ਚੱਲੀਆਂ ਹਨ ਜੋ ਗੁਰਮਤਿ ਦੇ ਅਨੁਕੂਲ ਨਹੀਂ ਹਨ, ਪ੍ਰਭੂ ਵਿਚਾਰ ਇਹ ਬਾਣੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਚਲੋ ਤੋਂ ਬਾਅਦ ਚੌਪਈ ਸਾਹਿਬ ਦੀ ਬਾਣੀ, ਚੌਪਈ ਸਾਹਿਬ ਚਾਰ ਪਦਿਆਂ ਦਾ ਜੋ ਸ਼ਬਦ ਹੈ ਜੋ ਦਸਮ ਮਹਾਰਾਜ ਜੀ ਨੇ ਉਚਾਰਿਆ, ਭਿਬੋਰ ਸਾਹਿਬ ਦੇ ਧਰਤੀ ਦੇ ਮਹਾਰਾਜ ਜੋ ਅਨੰਦਪੁਰ ਸਾਹਿਬ ਦੇ 10 ਕਿਲੋਮੀਟਰ ਪਹਾੜਾਂ ਦੇ ਵਿੱਚ ਸਤਿਗੁਰੂ ਦੇ ਕਿਨਾਰੇ ਮੇਰੇ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਚੌਪਈ ਸਾਹਿਬ ਉਚਾਰੀ। ਤੇ ਜਿਹੜਾ ਵੀ ਜਿਨ੍ਹਾਂ ਨੇ ਵੀ ਉਸ ਭਿਬੋਰ ਸਾਹਿਬ ਦੀ ਧਰਤੀ ਤੇ ਜਾਣ ਦਾ ਸੁਭਾਗ ਮਿਲਿਆ ਹੈ, ਉਸਨੇ ਵੇਖੇ ਹੋਵੇਗਾ ਕਿ ਕਿਤਨੇ ਉੱਥੇ ਉਸ ਥਾਂ ਉੱਥੇ ਮਨ ਟਿਕਦਾ ਹੈ, ਕਿਤਨਾ ਉਹ ਰਮਣੀਕ ਹੈ ਉਸ ਥਾਂ ਤੇ ਜੋ ਸਤਿਗੁਰੂ ਵਗਦਾ ਹੈ, ਨਾਲ ਹੀ ਉੱਚੇ ਥਾਂ ਤੇ ਉਹ ਸਥਾਨ ਬਣਿਆ ਹੈ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਦੀ ਜਨਮ ਵੇਖਦੇ ਹਾਂ, ਉਹਨਾਂ ਦੇ 43 ਸਾਲ ਵੇਖਦੇ ਹਾਂ, ਜ਼ਿਆਦਾਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਮਾਂ ਜੋ ਸਮੁੰਦਰ ਦੇ ਕਿਨਾਰੇ, ਜੋ ਨਦੀਆਂ ਦੇ ਕਿਨਾਰੇ ਬਤੀਤ ਕੀਤੇ ਹਨ, ਭਾਵੇਂ ਉਹ ਗੋਦਾਵਰੀ ਹੈ, ਭਾਵੇਂ ਉਹ ਜਮਣਾ ਹੈ, ਭਾਵੇਂ ਸਤਲੁਜ ਹੈ। ਤੇ ਮਹਾਰਾਜ ਜੀ ਭਿਬੋਰ ਸਾਹਿਬ ਦੇ ਧਰਤੀ ਤੇ ਉਸ ਸਥਾਨ ਤੇ ਮਹਾਰਾਜ ਜੀ ਨੇ ਚੌਪਈ ਸਾਹਿਬ ਦੀ ਬਾਣੀ ਉਚਾਰੀ ਤੇ ਆਖਿਆ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਹਮਰੀ ਕਰੋ ਹਾਥ ਦੈ ਰੱਛਾ, ਹੱਥ ਦੇ ਕਰਕੇ ਸਾਡੀ ਰੱਖਿਆ ਕਰਨੀ ਸਤਿਗੁਰੂ ਜੀ ਪਰਮੇਸ਼ਵਰ ਵਾਹਿਗੁਰੂ ਜੀ। ਭਾਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਖੁਦ ਵਾਹਿਗੁਰੂ ਜੀ ਹਨ, ਕਈ ਤਾਂ ਇੱਥੇ ਬੈਠ ਕਰਕੇ ਆਪਣੇ ਆਪ ਨੂੰ ਰਾਬੀ ਕਹਾਉਣ ਲੱਗ ਪੈਂਦੇ ਹਨ ਤੇ ਸਾਡੇ ਤੋਂ ਵੱਡਾ ਕੋਈ ਹੋਰ ਹੈ ਹੀ ਨਹੀਂ। ਪਰ ਸਾਡੇ ਸਤਿਗੁਰੂ ਜੀ ਦੇ ਨਿਮਰਤਾ ਵੇਖੋ, ਆਪ ਖੁਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਦਾਤ ਤਮਨ ਕਾ ਜਾਨੋ, ਜੋ ਹਮਰੋ ਹਮਕੋ ਪਰਮੇਸ਼ਵਰ ਉੱਚਰ ਹੈ, ਸਭ ਨਰ ਕੁੰਡ ਮੈਂ ਪਰ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਨ, ਜਿਹੜਾ ਵੀ ਸਾਨੂੰ ਪਰਮੇਸ਼ਵਰ ਵਾਹਿਗੁਰੂ ਜੀ ਅਖਾਉਣਗੇ ਕਿ ਅਸੀਂ ਵਾਹਿਗੁਰੂ ਜੀ ਹਨ, ਜਿਹੜਾ ਵੀ ਕਹਿਣਗੇ ਕਿ ਗੁਰੂ ਗੋਬਿੰਦ ਸਿੰਘ ਜੀ ਵਾਹਿਗੁਰੂ ਜੀ ਹਨ, ਉਹ ਸਾਰੇ ਨਰਕਾਂ ਵਿੱਚ ਜਾਣਗੇ। ਪਰ ਇੱਕ ਨਿਮਰਤਾ ਹੈ ਭਾਵ ਸਤਿਗੁਰੂ ਜੀ ਦੀ, ਇਹ ਨਹੀਂ ਹੈ ਕਿ ਅਸੀਂ ਆਖ ਨਹੀਂ ਸਕਦੇ। ਪਰ ਸਤਿਗੁਰੂ ਜੀ ਸਾਨੂੰ ਹਦਾਇਤ ਕੀਤੀ ਹੈ ਕਿ ਇਹਨਾਂ ਦੇ ਦੇਹਾਂ ਦੇ ਵਿੱਚ ਨਾ ਜੁੜੋ, ਉਸ ਨਿਰੰਕਾਰ ਵਿੱਚ ਜੁੜੋ, ਉਸ ਨਿਰਗੁਣ ਸਰੂਪ ਵਿੱਚ ਜੁੜੋ ਜਿਹੜਾ ਸਦਾ ਹੀ ਰਹਿਣ ਵਾਲਾ ਹੈ, ਸਥਿਰ ਰਹਿਣ ਵਾਲਾ ਹੈ। ਦਹੀਂ ਦਹੀਂ ਤਾਂ ਆਉਂਦੀ ਜਾਂਦੀ ਹੈ,
ਕਦੇ ਦਹੀ ਹੈ ਕਦੇ ਨਹੀਂ ਹੈ। ਕਰਤਾ ਸ਼ਬਦ ਨਿਰੰਕਾਰ ਸਦਾ ਹੀ ਸਮਾਪਤ ਰਹਿਣਗੇ। ਤੇ ਮੇਰੇ ਸਤਿਗੁਰੂ ਜੀ ਆਪ ਖੁਦ ਕਹਿੰਦੇ ਹਨ ਵਾਹਿਗੁਰੂ ਜੀ ਨੂੰ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਇਹ ਸਾਡੀ ਮਨ ਦੀ ਇੱਛਾ ਜੋ ਹੈ ਉਹ ਪੂਰਨ ਹੋ ਜਾਵੇ। ਪਰ ਮਨ ਦੀ ਇੱਛਾ ਕੀ ਹੈ? ਕੋਈ ਬੁੱਤ ਮੰਗਦਾ, ਕੋਈ ਹੋਰ ਕੁਛ ਮੰਗਦਾ, ਕੋਈ ਕੁਛ ਮੰਗਦਾ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਰਦਾਸ ਦੇਖੀਏ, ਕੀ ਅਰਦਾਸ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ? ਅਰਦਾਸ ਹੈ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਬ ਚਰਨਨ ਮਨ ਰਹਿ ਹਮਾਰਾ। ਇਹ ਅਰਦਾਸ ਹੈ ਕਿ ਸਾਡੀ ਜੋ ਸਾਡਾ ਮਨ ਜੋ ਹੈ, ਕਿ ਸਾਡੇ ਜੋ ਮਨ ਜੋ ਮੱਥਾ ਹੈ ਪਰ ਚਰਨਾਂ ਤੇ ਹੀ ਸਦਾ ਹਿੱਟ ਹੈ, ਸਦਾ ਹੀ ਅਸੀਂ ਤੁਹਾਡੇ ਚਰਨਾਂ ਤੇ ਹੀ ਸਾਡਾ ਨਿਵਾਸ ਹੋਵੇ, ਸਦਾ ਹੀ ਆਪਦੇ ਚਰਨਾਂ ਦੇ ਅਸੀਂ ਅਰਾਜ ਨਾ ਚਾਹੂ, ਮੁਕਤ ਨਾ ਚਾਹੂ। ਹੁਣ ਪ੍ਰੀ ਚਰਨ ਕਮਲਾਰੇ, ਕਿ ਚਰਨਾਂ ਦੀ ਪ੍ਰੀਤੀ ਬਖਸ਼ੋ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਾਪ ਸਾਹਿਬ ਦੇ ਵਿੱਚ ਤੁਹਾਨੂੰ ਦਰਸਾ ਦਿੱਤਾ ਕਿ ਚਰਨ ਕੀ ਹਨ ਗੁਰੂ ਵਾਹਿਗੁਰੂ ਜੀ ਦੇ। ਚਿੱਤ ਚਰਨ ਨਾਮ, ਨਾਮ ਹੀ ਗੁਰੂ ਦੇ ਚਰਨ ਹਨ। ਨਾਮ ਤਦ ਹੀ ਨਾਮ ਜੋ ਹੈ ਇਹ ਸਭ ਤੋਂ ਉੱਤਮ ਹੈ। ਨਾਮੇ ਹੀ ਤੇ ਸਭ ਦਾ ਉਪਜਿਆ। ਇਹ ਜੋ ਸ੍ਰਿਸ਼ਟੀ ਹੈ ਇਹ ਨਾਮ ਤੋਂ ਹੀ ਬਣੀ ਹੈ ਤੇ ਨਾਮ ਹੀ ਸਭ ਕੁਝ ਹੈ। ਇੱਕ ਹੁੰਦਾ ਨਾਮੀ, ਇੱਕ ਹੁੰਦਾ ਨਾਮ। ਨਾਮੀ ਹੈ ਵਾਹਿਗੁਰੂ, ਨਾਮ ਹੈ ਵਾਹਿਗੁਰੂ ਦਾ। ਜੋ ਪਰਮੇਸ਼ਰ ਨਿਰੰਕਾਰ ਪਰਮੇਸ਼ਰ ਹੈ ਉਹ ਨਾਮੀ ਹੈ ਤੇ ਨਾਮ ਹੈ ਵਾਹਿਗੁਰੂ। ਜੋ ਅਸੀਂ ਵਾਹਿਗੁਰੂ ਨੂੰ ਜਪ ਜਪ ਕੇ ਉਸ ਨਾਮੀ ਨੂੰ ਪਾਉਣਾ ਹੈ। ਸਾਡੇ ਵਾਸਤੇ ਤਾਂ ਨਾਮੀ ਦਾ ਬਾਰੇ ਅਸੀਂ ਬਹੁਤਾ ਕੁਝ ਜਾਣਦੇ ਨਹੀਂ ਹਾਂ, ਪਰ ਸਾਡੇ ਵਾਸਤੇ ਸਭ ਤੋਂ ਉੱਤਮ ਸਾਡੇ ਵਾਸਤੇ ਨਾਮ ਹੈ, ਕਿਉਂਕਿ ਇਹਦੇ ਨਾਮ ਦੇ ਨਾਲ ਹੀ ਅਸੀਂ ਨਾਮੀ ਨੂੰ ਪਾਉਂਦੇ ਹਾਂ। ਇਹਦੇ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਨ ਚਿੱਤ ਚਰਨ ਨਾਮ। ਸਾਡਾ ਚਿੱਤ ਜੋ ਹੈ ਉਹ ਵਾਹਿਗੁਰੂ ਦੇ ਚਰਨ ਦੇ ਵਿੱਚ ਸਦਾ ਹੀ ਨਮਸਕਾਰ ਕਰਦਾ ਹੈ, ਜੋ ਨਾਮ ਰੂਪ ਚਰਨ ਹੈ। ਮਹਾਰਾਜ ਕਹਿੰਦੇ ਹਨ ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤ ਪਾਰਾ, ਸਾਡੀ ਪ੍ਰਤਪਾਲਨਾ ਕਰੋ ਆਪਣਾ ਜਾਣ ਕਰਕੇ, ਆਪਣਾ ਸਾਨੂੰ ਆਪਣਾ ਜਾਣ ਕੇ ਸਾਡੀ ਪਾਲਣ ਪੋਸ਼ਣ ਕਰੋ ਵਾਹਿਗੁਰੂ ਦੀ ਕਿਰਪਾ ਕਰਨੀ। ਮੈਨੂੰ ਕੁਝ ਨਹੀਂ ਪਤਾ, ਬਸ ਤੂੰ ਹੀ ਹੈ। ਫਿਰ ਸਤਿਗੁਰੂ ਧੰਨ ਗੁਰੂ ਰਾਮ ਅਮਰਦਾਸ ਜੀ ਮਹਾਰਾਜ ਸਾਨੂੰ ਅਨੰਦ ਸਾਹਿਬ ਦੀ ਬਾਣੀ ਬਖਸ਼ਿਸ਼ ਕਰਦੇ ਹਨ ਤੇ ਅਨੰਦ ਸਾਹਿਬ ਦੇ ਵਿੱਚ ਮਹਾਰਾਜ ਜੀ ਉਹ ਜੋ ਪਰਮ ਆਨੰਦ ਹੈ, ਇੱਕ ਓਂਕਾਰ ਦੇ ਲੱਖਣ ਰੂਪ ਦੇਖੀਏ ਤੇ ਉਹਦਾ ਮਤਲਬ ਹੈ ਸਤ ਚਿਤ ਆਨੰਦ ਸਰੂਪ। ਉਹ ਸਤ ਜੋ ਸਦਾ ਹੀ ਸੱਚਾ ਹੈ, ਚਿਤ ਨੂੰ ਚੇਤਨ ਸੱਤਾ ਦੇਣ ਵਾਲੇ ਹਨ, ਜੋ ਸਾਰਿਆਂ ਨੂੰ ਹੀ ਬਣਾਉਣ ਵਾਲੇ ਹਨ ਤੇ ਆਪ ਆਨੰਦ ਸਰੂਪ ਹੈ। ਦੁਨੀਆਂ ਦੇ ਵਿੱਚ ਅਸੀਂ ਤਾਂ ਬਹੁਤ ਆਨੰਦ ਵੇਖਦੇ ਹਾਂ ਕਿ ਇਹਦੇ ਵਿੱਚ ਆਨੰਦ ਮਿਲ ਜਾਵੇਗਾ, ਉਸ ਵਿੱਚ ਆਨੰਦ ਮਿਲ ਜਾਵੇਗਾ, ਪਰ ਆਨੰਦ ਸਦਾ ਹੀ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰੂ ਦੇ ਪਾਉਣ ਨਾਲ ਹੀ ਆਨੰਦ ਮਿਲਦਾ ਹੈ, ਆਨੰਦ ਕਿਸੇ ਹੋਰ ਦੇ ਵਿੱਚ ਨਹੀਂ ਮਿਲੇਗਾ। ਭਾਵੇਂ ਜੋ ਮਰਜ਼ੀ ਕਰ ਲਵੋ, ਯਤਨ ਕਰ ਲਵੋ, ਲੱਖੀ ਯਤਨ ਕਰ ਦਈਏ, ਸਤ ਸਮੁੰਦਰ ਨੂੰ ਪਾਰ ਜਾ ਵੜੀਏ, ਫਿਰ ਵੀ ਆਨੰਦ ਕਦੇ ਪ੍ਰਾਪਤ ਨਹੀਂ ਹੁੰਦਾ। ਇਹ ਮਨ ਦਾ ਭਲੇਖਾ ਹੈ ਕਿ ਅਸੀਂ ਇੱਥੇ ਉੱਠ ਕਰਕੇ ਕਿਸੇ ਹੋਰ ਦੇਸ਼ ਜਾ ਵੜੀਏ ਤੇ ਉੱਥੇ ਸੁੱਖ ਮਿਲ ਜਾਵੇਗਾ, ਇੱਥੇ ਉੱਠ ਕਰਕੇ ਕਿਸੇ ਹੋਰ ਥਾਂ ਜਾ ਵੜੀਏ ਤੇ ਉੱਥੇ ਸਾਨੂੰ ਸੁੱਖ ਮਿਲ ਜਾਵੇਗਾ, ਨਹੀਂ। ਨਾਮ ਦੇ ਵਿੱਚ ਹੀ ਸੁੱਖ ਮਿਲਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨ ਦੇ ਨਾਲ ਹੀ ਸੁੱਖ ਮਿਲਦਾ ਹੈ। ਸੁੱਖ ਨਾ ਹੀ ਬਹੁਤਾ ਤਨ ਖਾਚਾ ਹੈ, ਜਿੰਨੀ ਮਰਜ਼ੀ ਅਸੀਂ ਯਤਨ ਕਰ ਲਈਏ ਉਹ ਜੋ ਕਾਲ ਦਾ ਫਾਸ ਹੈ ਉਹ ਤਾਂ ਪੈਣਾ ਹੀ ਪੈਣਾ। ਕਿਉਂ ਨਾ ਅਸੀਂ ਇਹ ਜੋ ਸਾਨੂੰ ਮਹਾਰਾਜ ਨੇ ਭਈ ਪ੍ਰਾਪਤ ਮਾਨਵ ਦੇ ਵਧੀਆ ਗੋਬਿੰਦ ਮਿਲ ਕੀ ਇਹ ਤੇਰੀ ਵਧੀਆ, ਮਹਾਰਾਜ ਜੀ ਦੇ ਨਾਮ ਜਪ ਜਪ ਕੇ ਅਸੀਂ ਪਰਮ ਆਨੰਦ ਵਿੱਚ ਮਿਲ ਜਾਈਏ ਤੇ ਇਹ ਜੋ ਵਹੀ ਹੈ ਇਸ ਨੂੰ ਵੀ ਸਫਲ ਕਰ ਲਈਏ। ਇਹ ਜਨਮ ਆਉਣ ਦੇ ਆਉਣ ਵਾਲਾ ਜਿਹੜਾ ਸਾਨੂੰ ਮਿਲਿਆ ਹੈ ਉਹ ਸਫਲ
हो जाए। आप जो कहो अवश्य नाम जपाओ वाली गल करिए, आप जपिए होर जपाइए, कितना कुछ दुनिया के विच तां देखदे हां कि लोग जिहड़ी सिखी तो दूर हैं, कोई तन दुखी, कोई मन दुखी, कोई चिंता चित उदास, थोड़े थोड़े सब दुखी, सुखी हरी के दास। कोई तन करके एक शरीर करके दुखी है, कोई कहता मेरा गोडा दुखता, दूजे कहता मेरा गोडा दुखता, दूजे कहता मेरा रूप वड्डा है। कोई मन दुखी, कोई अंदरों दुखी है, चिंतावां ही उन्होंने लगिया रहनिया, डिप्रेशन दे विच, देयर इज डिप्रेशन, देयर आर एंजाइटी, देयर इज सो मेनी मेंटल हेल्थ प्रॉब्लम्स दीस डेज इन आवर सोसाइटी स्पेशली, वी हैव सो मेनी प्रॉब्लम्स। I'm not sure about Australia and England. There's a big waiting list. And we have a lot of our Sikh community eating antidepressants, eating these different medicines. Maharaj ta kehnde han ke hi Satguru ji de baani de naal hi sanu oh sukh milna hai. We have so many problems in our community. We would try to shy away from them problems instead of facing them problems head on. ਉਹ ਜਿਹੜੇ ਸਾਡੇ ਮੁੰਡ ਦੇ ਵਿੱਚ ਕਈ ਜਿਹੜੇ ਕਈ ਗਲਤ ਚੀਜ਼ਾਂ ਹੁੰਦੀਆਂ ਹਨ, ਅਸੀਂ ਕਹਿ ਦਿੰਦੇ ਹਾਂ ਕਿ ਛੱਡ ਪਰ ਅਸੀਂ ਕੀ ਗੱਲ ਕਰਨੀ ਹੈ। ਫਿਰ ਦੇਖਦੇ ਹਾਂ ਕਿ ਬੱਚੇ ਜਿਹੜੇ ਹੈ ਸਾਡੇ ਹੱਥੋਂ ਚੱਲ ਜਾਂਦੇ ਹਨ, ਕਿ ਕਈ ਕੁਛ ਸਾਡੇ ਮਨ 'ਤੇ ਰੋਗ ਪੈ ਜਾਂਦਾ ਹੈ, ਕਿ ਉਸ ਨੂੰ ਸਮਝਣ ਵਾਸਤੇ ਸਾਨੂੰ ਯਤਨ ਨਹੀਂ ਵੀ ਕਰਦੇ, ਅਸੀਂ ਸੋਚਦੇ ਹਾਂ ਕਿ ਉਹਨੂੰ ਛੱਡ ਦੇਈਏ, ਛੱਡਣ ਦੇ ਨਾਲ ਨਾਲ ਉਹੀ ਰੋਗ ਸਾਨੂੰ ਚਿੰਬੜ ਕੇ ਉਹੀ ਸਾਡੀ ਮੌਤ ਦਾ ਕਾਰਨ ਬਣ ਜਾਂਦਾ ਹੈ। ਕੋਈ ਤਾਂ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਫਿਕਰਾਂ ਦੇ ਵਿੱਚ ਹੀ ਬਸ ਖਚਿਤ ਹੋ ਜਾਂਦੇ ਹਨ। ਥੋੜ੍ਹੇ ਥੋੜ੍ਹੇ ਸਭ ਦੁਖੀ, ਭਾਵੇਂ ਜ਼ਿਆਦਾ ਧਨ ਨਾਲ ਨਾ ਦੁਖੀ ਹੋਣ, ਮਨ ਨਾਲ ਨਾ ਚਿੱਤ ਨਾਲ, ਕਦੇ ਕੋਈ ਕੋਈ ਨਾ ਰੋਗ ਹੁੰਦਾ ਹੀ ਹੁੰਦਾ, ਥੋੜ੍ਹਾ ਥੋੜ੍ਹਾ ਦਾ ਤਾਂ ਦੁਖੀ ਹੁੰਦੇ ਹੀ ਹਨ, ਪਰ ਸੁਖੀ ਹਰੀ ਕੇ ਉਦਾਸ। ਸੁਖੀ ਤਾਂ ਸਿਰਫ ਉਹੀ ਨੇ ਜਿਹੜੇ ਵਾਹਿਗੁਰੂ ਨੂੰ ਜਪਣ ਵਾਲੇ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨੀ ਲੱਗਦੇ ਹਨ। ਅਸੀਂ ਇਹੀ ਸੋਚਦੇ ਹਾਂ ਕਿ ਇਹ ਸਿਰਫ ਤੇ ਸਿਰਫ ਸਿੱਖ ਹੀ ਭਗਤੀ ਕਰਦੇ ਹਨ, ਨਹੀਂ, ਭਗਤੀ ਦਾ ਜਿਹੜਾ ਮਰਜ਼ੀ ਕਰ ਸਕਦਾ ਹੈ, ਭਾਵੇਂ ਤੁਸੀਂ ਬੁੱਧ ਧਰਮ ਦੇ ਹੋਣ, ਭਾਵੇਂ ਤੁਸੀਂ ਹਿੰਦੂ ਧਰਮ ਦੇ ਹੋਣ, ਭਾਵੇਂ ਜਿਹੜਾ ਮਰਜ਼ੀ ਤੁਸੀਂ ਜਾਪ, ਰਾਮ ਜਪ ਲਓ, ਅੱਲਾ ਜਪ ਲਓ, ਮੰਤਰ ਜਿਹੜਾ ਮਰਜ਼ੀ ਜਪ ਲਓ, ਪਰ ਸਿੱਖੀ ਦੇ ਵਿੱਚ ਇਹੀ ਅਸੂਲ ਹੈ, ਇਹੀ ਮਹਾਰਾਜ ਦੀ ਵਿਲੱਖਣਤਾ ਹੈ ਕਿ ਸਿੱਖੀ ਦਾ ਜਿਹੜਾ ਵਾਹਿਗੁਰੂ ਸ਼ਬਦ ਹੈ ਇਹ ਚਾਰ ਅੱਖਰਾਂ ਦਾ ਬਣਿਆ ਹੋਇਆ ਹੈ ਤੇ ਉਹ ਬਾਕੀ ਦੋ ਅੱਖਰਾਂ ਨਾਲ ਬਣੇ ਹੋਏ ਹਨ। ਪਰ ਇਸ ਨਹੀਂ ਹੈ ਕਿ ਅਸੀਂ ਇਹ ਨਹੀਂ ਵੇਖਣਾ ਹੈ ਕਿ ਅਸੀਂ ਕਿਹੜੇ ਧਰਮ ਨਾਲ ਜੁੜਨਾ, ਜੁੜਨਾ ਤਾਂ ਉਸ ਪਰਮੇਸ਼ਰ ਵਾਹਿਗੁਰੂ ਜੀ ਨਾਲ ਹੈ, ਜੁੜਨਾ ਤਾਂ ਸੱਚ ਨਾਲ ਹੈ, ਜੁੜਨਾ ਤਾਂ ਉਸ ਪਰਮਾਤਮਾ ਨਾਲ ਹੈ। ਪਰ ਸੁਖੀ ਹਰੀ ਕੇ ਦਾਸ, ਜੇ ਹਰੀ ਵਾਹਿਗੁਰੂ ਦੇ ਜਿਹੜੇ ਦਾਸ ਸੇਵਕ ਬਣ ਗਏ, ਵਨਸ ਆਈ ਹੈਵ ਬਿਕਮ ਸਰਵੈਂਟਸ ਆਫ ਵਾਹਿਗੁਰੂ ਜੀ, ਦੇ ਆਰ ਦੀ ਓਨਲੀ ਵਨਸ ਆਰ ਐਕਚੁਅਲੀ ਹੈਪੀ, because happiness is only in truth. There is no happiness in where there is falseness, where there is hatred, where there is lies, there will not be any happiness. There will only be happiness in truth. And what is true? Sat Naam, the name of Waheguru Ji. Sirf oh sacha jo sthir rehne wala hai, ohi usne hi sanu ਸੁੱਖ ਦੇਣਾ ਹੈ। ਧੰਨ ਸਤਿਗੁਰੂ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਬਾਣੀ ਦੇ ਵਿੱਚ ਕਹਿੰਦੇ ਹਨ, ਫਿਰ ਘਰ ਵਿਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹੋ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਰ ਰੱਖੀ ਕਰਕਾਰੇ। ਕੀ ਕਹਿੰਦੇ ਹਾਂ ਕਿ ਹਾਂ ਤੁਸੀਂ ਕਹਿ ਤਾਂ ਦਿੰਦੇ ਹੋ ਕਿ ਸੁੱਖ ਦਾ ਵਾਹਿਗੁਰੂ ਦੇ ਨਾਮ ਵਿੱਚ ਹੈ, ਪਰ ਸਾਨੂੰ ਤਾਂ ਪਤਾ ਨਹੀਂ ਹੈ ਕਿ ਅਸੀਂ ਨਾਮ ਕਿਵੇਂ ਜਪੀਏ, ਅਸੀਂ ਤੁਹਾਨੂੰ ਪਤਾ ਨਹੀਂ ਹੈ ਕਿ ਅਸੀਂ ਕੀ ਕਰਨਾ ਹੈ। ਉੱਥੇ ਇੱਕੋ ਇੱਕ ਚੀਜ਼ ਕੰਮ ਆਵੇਗੀ ਤੇ ਉਹ ਹੈ ਅਰਦਾਸ, ਅਰਜ ਜਮਾ ਦਾਸ, ਅਰਜ ਕਰਨੀ ਦਾਸ ਭਾਵ ਹੋ ਕਰਕੇ, ਬਿਕਮ ਬੀਇੰਗ ਅ ਹੰਬਲ ਸਰਵੈਂਟ ਐਂਡ ਆਸਕਿੰਗ ਫਰਮ ਦਾ ਸਤਿਗੁਰੂ ਜੀ, ਵੀ ਹੈ ਸਤਿਗੁਰੂ ਜੀ ਹਾਊ ਮੀ, ਆਈ ਡੂ ਨਾਟ ਨੋ ਐਨੀਥਿੰਗ। ਫਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
Having the ardas, having the supplication that only Vaheguru Ji, you know everything. You can help me. Please help me. And whatever I'm trying to do, please help me. Every point, Kavi Pai Sublokshan Ji Suprakash has written, there is 101 ardas of a Guru Sikh. We haven't got time to go through which ones they are, what are the different ones. But ultimately, they say that the one is by being the servant. Just by putting the pala, gade pala pa karke, Sadhguru ji de sanmukh ho karke, chori aade karke, ehi kehna ke hai Sadhguru ji, kirpa karo. I do not know anything. Just help me, please. There is not a particular language that Sadhguru Ji Maharaj wants. ਇਹਨੇ ਇਹ ਕਿ ਅਸੀਂ ਪੰਜਾਬੀ ਹੀ ਬੋਲ ਰਹੀ ਹੈ ਕਿ ਕਰਦੇ ਆ ਸਾਨੂੰ ਪੰਜਾਬੀਆਂ ਦੀ ਹੇ ਭਾਈ ਸਾਹਿਬ ਜੀ ਤੁਸੀਂ ਅਰਦਾਸ ਕਰ ਦੋ ਸਾਡੇ ਲਈ ਹਾਂ ਜਿਹੜੀ ਗੁਰੂ ਘਰ ਦੀ ਅਰਦਾਸ ਹੈ ਜੋ ਮਰਿਆਦਾ ਹੈ ਉਹ ਮਰਿਆਦੇ ਦੇ ਨਾਲ ਸਾਨੂੰ ਤੋੜਨਾ ਚਾਹੀਦਾ ਹੈ ਪਰ ਹਰ ਇੱਕ ਵਕਤ ਦੇ ਸਿੱਖ ਲਈ ਇੱਕ ਅਰਦਾਸ ਹੈ ਐਵਰੀ ਟਾਈਮ ਵੀ ਡੂ ਐਨੀਥਿੰਗ ਵੀ ਵਾਂਟ ਸਮਥਿੰਗ ਮਨੋ ਅਸੀਂ ਅੰਦਰੋਂ ਵਾਹਿਗੁਰੂ ਜੀ ਨੂੰ ਯਾਦ ਕਰੀਏ ਇਸ ਕ੍ਰਾਈ ਆਊਟ ਟੂ ਵਾਹਿਗੁਰੂ ਜੀ ਕਿ ਹੇ ਸਤਿਗੁਰੂ ਜੀ ਕਿਰਪਾ ਕਰੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਵਕਤ ਆਪਣੇ ਮਹਿਲਾਂ ਦੇ ਵਿੱਚ ਜਦੋਂ ਬੈਠੇ ਸਨ ਆਪਣੇ ਤਖਤ ਦੇ ਤੇ ਅਕਾਲ ਉਸ ਦੀ ਬਾਣੀ ਚਾਰ ਰਹੇ ਸਨ ਤਾਂ ਕਹਿੰਦੇ ਸਨ ਪਹੁੰਚੇ ਤੁਹੀ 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 ਵਾਹਿਗੁਰੂ ਜੀ ਅਰਜ ਕਰੀ ਗਏ ਕਿ ਤੁਹੀ ਬਸ ਤੁਹੀ ਹੈ ਵਾਹਿਗੁਰੂ ਜੀ ਦੇਰ ਇਜ਼ ਓਨਲੀ ਯੂ ਵਾਹਿਗੁਰੂ ਜੀ ਦੇਰ ਇਜ਼ ਓਨਲੀ ਯੂ ਵਾਹਿਗੁਰੂ ਜੀ ਦੈਟ ਇਜ਼ ਐਨ ਅਰਦਾਸ ਟੂ ਵਾਹਿਗੁਰੂ that there is only you, please help me, there is only you. It can be something simple, that something in life that we don't know what to do. And we can then just cry out to Sadhguru Ji, say, please help me Sadhguru Ji. I do not know what that is. It doesn't need to be a longer ardas, it doesn't need to be a shorter ardas, it doesn't need to be a particular way. But ਇਸ ਤਰ੍ਹਾਂ ਹੀ ਹੈ ਕਿ ਅਸੀਂ ਸਤਿਗੁਰੂ ਜੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਸੀਂ ਅਰਦਾਸ ਕਰੀਏ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਿਹੜੀ ਅਰਦਾਸ ਹੈ ਇਹ ਸਤਿਗੁਰੂ ਜੀ ਅੰਗੂਠੇ ਭਾਰ ਖੜ ਕੇ ਸਿੱਖ ਦੀ ਅਰਦਾਸ ਹੁੰਦੇ ਹਨ ਕਿ ਸਤਿਗੁਰੂ ਜੀ ਮਹਾਰਾਜ ਦੇ ਵਾਂਟ ਟੂ ਗਿਵ ਅਸ ਐਵਰੀਥਿੰਗ ਇਹਨ ਪੁੱਤਰ ਕੇ ਸੀਰ ਪਰ ਬਾਹਰ ਕੀ ਇਹ ਸੁਚਾਰ ਚਾਰ ਮੋਏ ਤੇ ਕਿਆ ਹੁਆ ਜੀਵਤ ਅਲਾਦ ਹੈ ਅਜ਼ਾਦ They want to give us everything. Deda de rehte thak paahe, juga jugantar khahi kahe. Vaheguru ji ghar de vich kinne bhandare han. Maharaj says that I will give we in the house of Sadhguru Ji, Vaheguru Ji, there is so much to give that you will put, you'll be tired of receiving. So let's not doubt that we cannot get anything. Sometimes you come to a dead end. Here you say, Adam, you don't know what will happen. But that is a faith. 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 It becomes strong with the ardas of Sadhguru Ji Maharaj. Our faith is the biggest thing that holds us tight in the embrace of Sadhguru Ji Maharaj. Charan Saran ko ek pehna chahta Sadhguru report karna aage ho hi rehte hain. So itniya bentiyan parwan karniya Sadhguru Ji Maharaj saara ki kripa karna saara te hi naam di daat gur sikhi di daat bakhish karne ke aap jave apne naam te paave wali gal ho jave ਤੇ ਖੜਕ ਕੇ ਮੈਂ ਸਰਨ ਤਿਹਾਰੀ ਆਪ ਆਪ ਦੇ ਲੇਹੋ ਕੁਮਾਰੀ ਸਰਵ ਕੌਰ ਮੋਹ ਸਹਾਈ ਦੁੱਖ ਲੋਕ ਦੇ ਲੇਹੋ ਬਚਾਈ ਵੀ ਉਹ ਖੜਕ ਧਾਰੀ ਜੋ ਵਾਹਿਗੁਰੂ ਜੀ ਹੈ ਉਹ ਸਾਡੇ ਜਿੰਨੇ ਵੀ ਪਾਪ ਹਨ ਜਿੰਨੇ ਵੀ ਦੁੱਖ ਹਨ ਉਹਨਾਂ ਦਾ ਸੁਧਾਰ ਕਰਕੇ ਸੁੱਖ ਦੇ ਵਿੱਚ ਤਬਦੀਲ ਕਰ ਦੇਣ ਕਿ ਅਸੀਂ ਵੀ ਇੱਕ ਦੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਭੇਦ ਹੋ ਜਾਈਏ ਸੋ ਆਪ ਜੀ ਸਭ ਦਾ ਧੰਨਵਾਦ ਹੈ ਗੁਰੂ ਘਰ ਦੇ ਪ੍ਰਬੰਧਕ ਵੀਰ ਧੰਨ ਸਤਿਗੁਰ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ ਹੈ ਜੋ ਆਪ ਜੀ ਦੇ ਦਰਸ਼ਨ ਕਰਨ ਵਾਸਤੇ
ਉਹਨਾਂ ਦੇ ਗੋਦ ਵਿੱਚ ਬੈਠਣ ਵਾਸਤੇ ਸਵਾ ਪ੍ਰਾਪਤ ਹੋਇਆ ਹੈ। ਏਕਾ ਕਤਹਿ ਨਾ ਛੁਟੀਏ ਕਿਰ ਕਿਨ ਭੁਲਣ ਹਾਰ ਬਖਸਣ ਹਾਰ ਬਖਸਲੇ ਨਾਨਕ ਪਾਰ ਉਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸੰਤ ਭਾਈ ਸਾਹਿਬ ਭਾਈ ਅਮਰਦੀਪ ਸਿੰਘ ਜੀ ਸੋਧੀ ਜੀ ਨਾ ਪਾਸੋਂ ਆਪ ਜੀ ਨੇ ਗੁਰਮਤ ਵਿਚਾਰਾਂ ਸਰਵਣ ਕੀਤੀਆਂ। ਸਮੂਹ ਸੰਗਤ ਵੱਲੋਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਗੁਰਬਾਣੀ ਵਿਚਾਰ ਨਾਲ ਸੰਗਤਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਜੁਗ ਜੁਗ ਅਟਲ ਚਵਰੇ ਸ਼ਤਕ ਤਖਤੇ ਮਾਲਕ ਸਤਿਗੁਰ ਜੀ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੇ ਪਰਮ ਸਤਿਕਾਰ ਜੋ ਗੁਰੂ ਰੂਪ ਪਿਆਰੀ ਸਾਹਿਬ ਸਿੰਘ ਜੀ ਵਰਤਾਉਂਦੇ ਹੋ ਜੋ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਹੋ ਸਰਦਾਰ ਮੀਤਰ ਸਿੰਘ ਜੀ ਬੀਬੀ ਜਸਵਿੰਦਰ ਕੌਰ ਜੀ ਜਿਹਨਾਂ ਵੱਲੋਂ ਆਪਣੀ ਮਾਤਾ ਜੀ ਮਾਤਾ ਗਿਆਨ ਕੌਰ ਜੀ ਦੇ ਇੰਡੀਆ ਦੇ ਆਉਣ ਤੋਂ ਖੁਸ਼ੀ 'ਚ ਸਤਿਗੁਰ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਏ ਪਸਰੋਏ ਤੋਂ ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ ਸੋ ਸਤਿਗੁਰ ਜੀ ਦੀ ਅਪਾਰ ਕਿਰਪਾ ਹੋਈ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਉਪਰੰਤ ਆਪ ਜੀ ਨੇ ਭਾਈ ਸਾਹਿਬ ਪਾਸੋਂ ਗੁਰਮਤ ਵਿਚਾਰਾਂ ਸਰਵਣ ਕੀਤੀਆਂ ਸਤਿਗੁਰ ਦੀ ਕਿਰਪਾ ਕਰਨ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਦੇਸਾਂ ਪਰਦੇਸਾਂ ਦੇ ਵਿੱਚ ਸਹਾਇਤਾ ਬਖਸ਼ਿਸ਼ ਕਰਨ ਆਓ ਜਿਸ ਤਰ੍ਹਾਂ ਬਾਣੀ ਵਿੱਚ ਫਰਮਾਨ ਹੈ ਕੀਰਤਨ ਨਿਰਮੋਲ ਕੀ ਹੀਰਾ ਆਨੰਦ ਬਣ ਕੀ ਹੀਰਾ ਆਓ ਸਾਰੇ ਰਲ ਮਿਲ ਕੇ ਕੁਝ ਸਮਾਂ ਗੁਰਬਾਣੀ ਕੀਰਤਨ ਨਾਲ ਜੁੜਨਾ ਕਰੀਏ ਪਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੋ ਜਨ ਲੈ ਰਹਿਆ ਪਰ ਪੂਰ
Yeah.
Bye.
उठ जाए सला